ਰੱਬ ਦੇ ਕੋਲੋਂ ਡਰਦਾ ਰਹੇ ਤਾਂ ਚੰਗਾ ਏ, ਬੰਦਾ ਇੱਕੋ ਡਰਦਾ ਰਹੇ ਤਾਂ ਚੰਗਾ ਏ। ਰੱਬ ਦੇ ਕੋਲੋਂ ਡਰਦਾ ਰਹੇ ਤਾਂ ਚੰਗਾ ਏ, ਬੰਦਾ ਇੱਕੋ ਡਰਦਾ ਰਹੇ ਤਾਂ ਚੰਗਾ ਏ। ਮੁੱਠੀ ਬੰਦ ਰਹੇ ਤਾਂ ਉਸਦੀ ਕੀਮਤ ਹੈ, ਇੱਜ਼ਤ ਉੱਤੇ ਪਰਦਾ ਰਹੇ ਤਾਂ ਚੰਗਾ ਏ। ਕਿਸੇ ਨੂੰ ਚੇਤੇ ਕਰਕੇ ਰੋਣ 'ਚ ਬਹੁਤ ਮਜ਼ਾ, ਪਰ ਕਦੇ ਕਦੇ ਦਿਲ ਭਰਦਾ ਰਹੇ ਤਾਂ ਚੰਗਾ ਏ। ਕਹਿੰਦੇ ਮੰਗਣਾ ਹੁੰਦਾ ਮੌਤ ਬਰਾਬਰ ਹੈ, ਉਹਦੇ ਦਰ ਤੋਂ ਸਰਦਾ ਰਹੇ ਤਾਂ ਚੰਗਾ ਏ, ਉਹਦੇ ਦਰ ਤੋਂ ਸਰਦਾ ਰਹੇ ਤਾਂ ਚੰਗਾ ਏ। ਮੈਂ ਜਗਤਾਰ ਜੱਗੀ ਲੈ ਕੇ ਹਾਜ਼ਰ ਹਾਂ ਜੀ ਅੱਜ ਦਾ ਪ੍ਰੋਗਰਾਮ। ਸਭ ਤੋਂ ਪਹਿਲਾਂ ਜਸ ਪੰਜਾਬੀ ਦੇਖਣ ਵਾਲੇ ਅਤੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਪਿਆਰੇ ਪਿਆਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ, ਸਲਾਮ, ਹੈਲੋ ਹੈ ਅਤੇ ਨਾਲ ਦੀ ਨਾਲ ਬਹੁਤ ਬਹੁਤ ਨਿੱਘਾ ਸਵਾਗਤ ਅੱਜ ਦੇ ਇਸ ਲਾਈਵ ਸ਼ੋਅ ਦੇ ਵਿੱਚ। ਜਿਵੇਂ ਸ਼ੇਰ ਦੀ ਲਾਈਨ ਦੇ ਵਿੱਚ ਆਇਆ, ਬਹੁਤ ਵਧੀਆ ਲਾਈਨਾਂ ਸੀਗੀਆਂ ਕਿ ਰੱਬ ਦੇ ਕੋਲੋਂ ਡਰਦਾ ਰਹੇ ਤਾਂ ਚੰਗਾ ਏ। ਪਰ ਅੱਜ ਸਾਡੀ ਇਹ ਫਿਤਰਤ ਬਣ ਗਈ ਹੈ, ਜਿਹਦੇ ਕੋਲ ਡਰਨਾ ਚਾਹੀਦਾ ਉਹਦੇ ਕੋਲ ਅਸੀਂ ਡਰਦੇ ਨਹੀਂ, ਜਿਹਦੇ ਕੋਲ ਡਰਿਆ ਮੇਰਾ ਸਰ ਵੀ ਜਾਂਦਾ ਉਹ ਕੋਲ ਡਰੀ ਜਾਈਦਾ। ਰੱਬ ਕੋਲੋਂ ਡਰਨਾ ਚਾਹੀਦਾ, ਰੱਬ ਕੋਈ ਡਰਦਾ ਨਹੀਂ, ਘਰ ਵਾਲੀ ਤੋਂ ਡਰੀ ਜਾਂਦੇ ਆ। ਰੱਬ ਕੋਲ ਡਰੋ ਅਤੇ ਘਰ ਵਾਲੀ ਕੋਲ ਡਰਨ ਦੀ ਲੋੜ ਨਹੀਂ ਹੈਗੀ। ਚਲੋ ਖੈਰ, ਅੱਜ ਆਪਾਂ ਜਿਹੜੀ ਪ੍ਰੋਗਰਾਮ ਦੀ ਗੱਲ ਕਰਨੀ ਹੈ ਉਹਦੇ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਅਮੈਰੀਕਾ ਵਿੱਚ ਬੈਠਿਆਂ ਨੂੰ। ਖਾਸ ਤੌਰ 'ਤੇ ਸਿੱਖ ਸੁਸਾਇਟੀ ਆਫ ਸੰਡੀਆਗੋ ਨੇ ਇੱਕ ਕਾਫੀ ਦੇਰ ਪਹਿਲਾਂ ਪਟੀਸ਼ਨ ਪਾਈ ਸੀ ਕਿ ਸਿੱਖਾਂ ਦੀ ਵੱਖਰੀ ਜਨਗਣਨਾ ਜਿਹੜੀ ਹੋਣੀ ਚਾਹੀਦੀ ਹੈ, ਵੱਖਰੀ ਮਰਦਮਸ਼ੁਮਾਰੀ ਹੋਣੀ ਚਾਹੀਦੀ ਹੈ। ਉਹ ਬਿੱਲ ਜਿਹੜਾ ਹੁਣ 2020 ਦੇ ਵਿੱਚ ਪਾਸ ਹੋ ਗਿਆ ਕਿ ਅਮੈਰੀਕਾ ਦੇ ਵਿੱਚ ਇਹ ਜਿਹੜੀ ਹੈਗੀ ਹੈ ਸਿੱਖਾਂ ਦੀ ਵੱਖਰੀ ਗਿਣਤੀ ਹੋਏਗੀ, ਪੰਜਾਬੀਆਂ ਦੀ ਵੱਖਰੀ ਗਿਣਤੀ ਹੋਏਗੀ। ਇਕੱਲੀ ਪੰਜਾਬੀਆਂ ਦੀ ਹੀ ਨਹੀਂ, ਸਗੋਂ ਹੋਰ ਜਿਹੜੀਆਂ ਵੀ ਇੱਥੇ ਕੌਮਾਂ ਨੇ, ਜਿਹੜੀਆਂ ਵੀ ਕੋਈ ਹੋਰ ਬਾਹਰਲੇ ਮੁਲਕਾਂ 'ਚੋਂ ਆਏ ਹੋਏ ਲੋਕ ਨੇ, ਉਹਨਾਂ ਦੀ ਵੀ ਗਿਣਤੀ ਵੱਖਰੀ ਹੋਏਗੀ। ਇਹ ਇਸ ਵਾਰ ਕਾਨੂੰਨ ਪਾਸ ਹੋਇਆ, ਸੋ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ। ਆਉਣ ਵਾਲੇ ਸਮੇਂ 'ਚ ਹੋ ਸਕਦਾ ਜੀ ਬਾਕੀ ਦੇਸ਼ ਵੀ ਇਸ ਤਰ੍ਹਾਂ ਦਾ ਕੋਈ ਕਾਨੂੰਨ ਬਣਾਉਣ ਕਿ ਸਾਡੀ ਸਿੱਖਾਂ ਦੀ ਜਾਂ ਪੰਜਾਬੀਆਂ ਦੀ ਪਛਾਣ ਜਿਹੜੀ ਹੈ ਉਹ ਵੱਖਰੀ ਗਿਣਤੀ ਜਿਹੜੀ ਉਹ ਵੱਖਰੀ ਹੋਵੇ। ਐਤਕੀ ਗਿਣਤੀ ਹੋਏਗੀ ਅਤੇ ਪਤਾ ਲੱਗੇਗਾ ਸਹੀ ਜਿਹੜੇ ਅੰਕੜੇ ਉਹ ਕੀ ਨੇ। ਪਰ ਇਹਦੇ 'ਚ ਸਾਨੂੰ ਇਹ ਕਰਨਾ ਪਏਗਾ ਵੀ ਅਸੀਂ ਲਿਖਾਉਣਾ ਪਏਗਾ ਸਾਨੂੰ ਆਪਣਾ ਪੰਜਾਬੀ, ਜਦੋਂ ਪੁੱਛਦੇ ਨੇ ਮਰਦਮਸ਼ੁਮਾਰੀ ਦੇ ਵਿੱਚ, ਜਨਗਣਨਾ ਦੇ ਵਿੱਚ ਪੁੱਛਦੇ ਨੇ ਤਾਂ ਸਾਨੂੰ ਲਿਖਾਉਣਾ ਪਏਗਾ ਨਾਲ ਪੰਜਾਬੀ, ਤਾਂ ਸਾਡੀ ਗਿਣਤੀ ਉੱਥੇ ਗਿਣੀ ਜਾਊਗੀ। ਜੇ ਫਿਰ ਵੀ ਅਸੀਂ ਅਮੈਰੀਕਨ ਲਿਖਾਈ ਗਏ, ਬੇਸ਼ੱਕ ਇੱਧਰਲੇ ਸਿਟੀਜਨ ਹੈ, ਤਾਂ ਪੁੱਛਣਗੇ ਤੁਹਾਡੀ ਲੈਂਗੁਏਜ ਕੀ ਹੈ ਅਤੇ ਪੰਜਾਬੀ ਲਿਖਾਵਾਂਗੇ, ਤਾਂ ਫਿਰ ਪੰਜਾਬੀਆਂ ਦੀ ਪਛਾਣ ਜਿਹੜੀ ਵੱਖਰੀ ਬਣੂਗੀ। ਗੱਲ ਅੱਜ ਕਰਨੀ ਹੈ ਡਰ। ਡਰ ਜਿਵੇਂ ਰੱਬ ਦੇ ਕੋਲੋਂ ਡਰ ਦੀ ਗੱਲ ਕੀਤੀ ਹੈ, ਡਰ ਦੀ ਗੱਲ ਕਰੀਏ ਤਾਂ ਪੰਜਾਬ ਦੇ 5 ਜ਼ਿਲ੍ਹਿਆਂ ਦੇ ਵਿੱਚ ਇੱਕ ਬਹੁਤ ਵੱਡਾ ਡਰ ਬਣਿਆ ਹੋਇਆ। ਅੱਜ ਸਾਰੇ ਸਹਿਮੇ ਬੈਠੇ ਨੇ ਕਿ ਟਿੱਡੀ ਦਲ ਬਹੁਤ ਸਾਰੇ ਦਰਸ਼ਕਾਂ ਨੇ ਹੋ ਸਕਦਾ ਸੁਣਿਆ ਵੀ ਨਾ ਹੋਵੇ, ਨਾ, ਕਿਉਂਕਿ 60 ਸਾਲ ਬਾਅਦ ਇਹ ਦੁਬਾਰਾ ਉਹਦਾ ਹਮਲਾ ਹੋਇਆ। ਟਿੱਡੀ ਦਲ ਇੱਕ ਐਸਾ ਦਲ ਹੈ, ਪਤਾ ਹੀ ਨਹੀਂ ਕਿਹੜਾ ਦਲ ਹੈ। ਉਹ ਕਹਿੰਦੇ ਵੀ ਬਹੁਤ ਸਾਰੀਆਂ ਟਿੱਡੀਆਂ, ਅਸੀਂ ਤਾਂ ਕਹਿੰਦੇ ਹੁਣ 60 ਸਾਲ ਪਹਿਲਾਂ ਦਾ ਜਿਹੜਾ ਤੁਸੀਂ ਦੇਖਿਆ ਉਹ ਤਾਂ ਮੈਨੂੰ ਪਤਾ ਨਹੀਂ, ਵੀ ਬਹੁਤ ਸਾਰੀਆਂ ਉਹ ਟਿੱਡੀਆਂ ਜਿਹੀਆਂ ਆਉਂਦੀਆਂ ਨੇ, ਉਹ ਜਿੱਥੋਂ ਜਿੱਥੋਂ ਲੰਘਦੀਆਂ ਨੇ ਉਹ ਖੇਤ ਜਮ੍ਹਾਂ ਸਫਾ ਚੱਟ ਕਰਕੇ ਅਤੇ ਉਹ ਅੱਗੇ ਚਲ ਜਾਂਦੀਆਂ ਨੇ। ਪਰ ਹੁਣ ਥੋੜ੍ਹਾ ਜਿਹਾ ਬਚਾਅ ਇਸ ਕਰਕੇ ਅਸੀਂ ਕਹਿ ਸਕਦੇ ਹੋ ਸਕਦਾ, ਉਸ ਸਮੇਂ ਕੋਈ ਪ੍ਰਬੰਧ ਨਹੀਂ ਸੀ ਹੁੰਦੇ ਇੰਨੇ, ਸਰਕਾਰਾਂ ਨੇ ਤਾਂ ਚਲੋ ਖੈਰ ਕੀ ਪ੍ਰਬੰਧ ਕਰਨੇ, ਲੋਕ ਰੋਂਦੇ ਨੇ ਵੀ ਸਰਕਾਰਾਂ ਨੂੰ ਕੋਈ ਪ੍ਰਬੰਧ ਕਰਨੇ ਚਾਹੀਦੇ ਆ, ਪਰ ਪ੍ਰਬੰਧ ਉਹਦਾ ਇਹ ਐਤਕੀ ਹੈਗਾ ਲੋਕਾਂ ਨੇ ਜਿਹੜਾ ਕੀਤਾ ਵੀ ਹੋਇਆ ਬੜਾ ਵਧੀਆ। ਪਹਿਲਾਂ ਇਹ ਹੁੰਦਾ ਸੀ ਜੋ ਟਿੱਡੀ ਦਲ ਆਉਂਦਾ ਸੀ ਤਾਂ ਭਾਂਡੇ ਲੈ ਕੇ, ਪੀਪੇ ਲੈ ਕੇ ਅਤੇ ਖੇਤਾਂ ਦੇ ਵਿੱਚ ਖੜਕਾਉਂਦੇ ਸੀਗੇ, ਅਤੇ ਉਹਦੇ ਨਾਲ ਫਿਰ ਕਹਿੰਦੇ ਵੀ ਆਵਾਜ਼ ਦੇ ਨਾਲ ਉਹ ਟਿੱਡੀ ਦਲ ਜਿਹੜਾ ਅੱਗੇ ਚੱਲ ਜਾਂਦਾ ਸੀ। ਪਰ ਦੁੱਖ ਦੀ ਗੱਲ ਇਹ ਹੈ, ਇੱਕ ਖੇਤ 'ਚ ਭਾਂਡੇ ਵੱਜੇ, ਪੀਪੇ ਖੜਕੇ ਦੂਜੇ ਚਲ ਗਏ, ਦੂਜੇ 'ਚ ਵੱਜੇ ਤੀਜੇ ਚਲ ਗਏ, ਉਹਨਾਂ ਨੇ ਜਾਣਾ ਤਾਂ ਕਿਤੇ ਨਾ ਕਿਤੇ ਹੈਗਾ ਹੀ ਹੈ, ਫਿਰ ਵੀ ਉਹ ਨੁਕਸਾਨ ਬਹੁਤ ਕਰਕੇ ਜਾਂਦਾ। ਪਰ ਹੁਣ ਜਿਹੜਾ ਇਸ ਵਾਰ ਥੋੜ੍ਹਾ ਜਿਹਾ ਡਰ ਘੱਟ ਇਸ ਕਰਕੇ ਵੀ ਹੈਗਾ ਕਿ ਲੋਕਾਂ ਨੇ ਆਪਣੇ ਖੇਤਾਂ ਦੇ ਵਿੱਚ ਮਿਊਜ਼ਿਕ ਲਾ ਤੇ ਜੀ, ਗਾਣੇ ਉੱਚੀ ਉੱਚੀ ਲਾ ਦੇਣੇ ਆ। ਕਹਿੰਦੇ ਵੀ ਜਦੋਂ ਆਏ ਸੋਚੀ ਦਵਾਉਣਾ ਅਤੇ ਉੱਚੀ ਉੱਚੀ ਗਾਣੇ ਲੱਗਣਗੇ, ਧਮਕ ਪਊਗੀ ਉਹ ਬੇਸ ਜਿਹੜਾ ਹੁੰਦਾ ਡੀਜੇ ਵਾਲਾ, ਅਤੇ ਉਦੋਂ ਕਹਿੰਦੇ ਵੀ ਟਿੱਡੀ ਦਲ ਭੱਜੂਗਾ। ਪਰ ਟਿੱਡੀ ਦਲ ਕਹਿੰਦੇ ਵੀ ਥੋੜ੍ਹਾ ਥੋੜ੍ਹਾ ਰਾਜਸਥਾਨ ਤੋਂ ਇਹਦੇ ਪਾਸੇ ਨੂੰ ਆ ਰਿਹਾ, ਇੱਕ ਇਹ ਡਰ ਬਣਿਆ ਹੋਇਆ। ਡਰ ਦੀ ਅਸੀਂ ਗੱਲ ਕਰੀਏ, ਡਰ ਇੱਕ ਐਸਾ ਸ਼ਬਦ ਹੈ, ਡਰ ਇੱਕ ਐਸਾ ਸ਼ਬਦ ਹੈ ਜਿਹਦੇ ਦਿਮਾਗ ਦੇ ਵਿੱਚ ਬੈਠ ਜਾਂਦਾ, ਘਰ ਕਰ ਜਾਂਦਾ, ਅਤੇ ਉਹਨੂੰ ਫਿਰ ਹੋਰ ਕੁਛ ਨਹੀਂ ਦਿਸਦਾ, ਇੱਕੋ ਚੀਜ਼ ਦਿਸਦੀ ਹੈ, ਡਰ। ਡਰ ਅਗਰ ਗੱਲ ਕਰੀਏ, ਡਰ ਜਦੋਂ ਬੱਚਾ ਪੈਦਾ ਹੋਣ ਤੋਂ ਪਹਿਲਾਂ ਹੀ ਡਰ ਪੈਦਾ ਹੋ ਜਾਂਦਾ ਹੈ। ਹੁਣ ਅੱਜ ਕੱਲ੍ਹ ਤਾਂ ਸਮਾਂ ਚੇਂਜ ਹੋ ਗਿਆ, ਚਲੋ ਨਹੀਂ ਬਾਹਲਾ ਫਰਕ ਮੁੰਡੇ ਕੁੜੀ ਦਾ ਲੱਗਦਾ ਕਹਿੰਦੇ ਹੈਗੇ ਆ, ਪਰ ਹਜੇ ਵੀ ਹਾਲਾਤ ਉੱਥੇ ਹੀ ਨੇ, ਖੋਤੀ ਬੋਰਡ ਥੱਲੇ ਹੀ ਆ। ਪਰ ਫਿਰ ਵੀ ਪਹਿਲੇ ਸਮੇਂ ਦੇ ਵਿੱਚ ਸਭ ਤੋਂ ਪਹਿਲਾਂ ਡਰ ਇਹ ਹੁੰਦਾ ਸੀ ਮਾਂ ਬਾਪ ਨੂੰ ਵੀ ਕਿਤੇ ਕੁੜੀ ਨਾ ਪੈਦਾ ਹੋ ਜਾਏ। ਚਲੋ ਕੁੜੀ ਪੈਦਾ ਹੋ ਗਈ ਤਾਂ ਫਿਰ ਇਹ ਡਰ ਵੀ ਇਹਨੇ ਕੰਮ ਕੀ ਕਰਨਾ, ਫਿਰ ਇਹ ਚਿੰਤਾ ਰਹਿਣੀ ਵੀ ਕੁੜੀ ਗੋਹਾ ਕੂੜਾ ਸਿੱਖ ਜਾਏ, ਕੁੜੀ ਸਿਲਾਈ ਕਢਾਈ ਸਿੱਖ ਜਾਏ, ਕੁੜੀ ਰੋਟੀ ਪਾਣੀ ਸਿੱਖ ਜਾਏ, ਸਾਰਾ ਡਰ ਕੁੜੀ ਦਾ ਹੀ ਹੁੰਦਾ ਸੀ।
ਮੁੰਡੇ ਦਾ ਸਿਰਫ ਇੰਨਾ ਡਰ ਹੁੰਦਾ ਸੀ ਵੀ ਇੱਕ ਵਾਰੀ ਜੰਮ ਜਾਵੇ, ਉਦੋਂ ਬਾਅਦ ਕੋਈ ਚੱਕਰ ਨਹੀਂ ਹੁੰਦਾ। ਸੋ ਡਰ ਦੀ ਅਸੀਂ ਗੱਲ ਕਰੀਏ ਤਾਂ ਡਰ ਜਿਹੜਾ ਇੱਕ ਸਾਡੇ ਦਿਮਾਗ ਸ਼ੁਰੂ ਤੋਂ ਬੈਠ ਜਾਂਦਾ, ਉਹ ਫਿਰ ਅੱਗੇ ਨਾਲ ਨਾਲ ਚੱਲਦਾ। ਬਹੁਤ ਸਾਰੇ ਲੋਕ ਰੱਬ ਤੋਂ ਡਰਦੇ ਆ, ਡਰਨਾ ਵੀ ਚਾਹੀਦਾ। ਅਕਸਰ ਕਿਸੇ ਨੂੰ ਪੁੱਛੀਏ ਤਾਂ ਉਹ ਕਹਿੰਦਾ ਵੀ ਰੱਬ ਤੋਂ ਡਰਦੇ ਜੀ ਅਸੀਂ, ਅਤੇ ਜੇ ਅਗਲਾ ਸਵਾਲ ਪੁੱਛ ਲਓ ਵੀ ਰੱਬ ਤੋਂ ਬਾਅਦ ਜਿਹਦੇ ਤੋਂ ਡਰਦੇ ਹਾਂ, ਤਾਂ ਫਿਰ ਉਹ ਤਕਰੀਬਨ ਤਕਰੀਬਨ ਹਰ ਇੱਕ ਦਾ ਜਵਾਬ ਇਹੀ ਹੁੰਦਾ ਵੀ ਘਰ ਵਾਲੀ ਤੋਂ ਡਰਦੇ ਹਾਂ। ਇੱਕ ਬੰਦੇ ਨੇ ਪੁੱਛਿਆ ਵੀ ਰੱਬ ਤੋਂ ਬਾਅਦ ਤੂੰ ਕਿਹਦੇ ਤੋਂ ਡਰਦਾ, ਕਿਸੇ ਨੂੰ ਪੁੱਛਿਆ। ਉਹ ਕਹਿੰਦਾ ਜੀ ਰੱਬ ਤੋਂ ਬਾਅਦ ਮੈਂ ਡਾਕਟਰ ਕੋਲੋਂ ਡਰਦਾ, ਕਿਉਂਕਿ ਜੇ ਰੱਬ ਨਾਰਾਜ਼ ਹੋ ਜਾਏ ਤਾਂ ਉਹ ਡਾਕਟਰ ਕੋਲ ਭੇਜ ਦਿੰਦਾ, ਜੇ ਡਾਕਟਰ ਨਾਰਾਜ਼ ਹੋ ਜਾਏ ਉਹ ਰੱਬ ਕੋਲ ਭੇਜ ਦਿੰਦਾ, ਇਸ ਕਰਕੇ ਮੈਂ ਰੱਬ ਕੋਲੋਂ ਡਰਦਾ, ਰੱਬ ਤੋਂ ਬਾਅਦ ਡਾਕਟਰ ਕੋਲੋਂ ਡਰਦਾ। ਅਤੇ ਉਹ ਬੰਦਾ ਨਾਲ ਦਾ ਕਹਿੰਦਾ ਯਾਰ ਤੂੰ ਕਮਾਲ ਦਾ ਬੰਦਾ, ਪਹਿਲਾ ਬੰਦਾ ਐਸਾ ਜਿਹੜਾ ਤੂੰ ਕਹਿੰਦਾ ਮੈਂ ਰੱਬ ਤੋਂ ਬਾਅਦ ਡਾਕਟਰ ਕੋਲੋਂ ਡਰਦਾ, ਨਹੀਂ ਤਾਂ ਹਰ ਬੰਦਾ ਇਹੀ ਕਹਿੰਦਾ ਵੀ ਰੱਬ ਤੋਂ ਬਾਅਦ ਘਰ ਵਾਲੀ ਤੋਂ ਡਰਦਾ ਹੈ। ਉਹ ਕਹਿੰਦਾ ਵੀ ਨਹੀਂ, ਅਸਲ 'ਚ ਮੈਂ ਡਰਦਾ ਤਾਂ ਘਰ ਵਾਲੀ ਤੋਂ ਹੀ ਹਾਂ, ਮੇਰੀ ਘਰ ਵਾਲੀ ਡਾਕਟਰ ਹੀ ਹੈ, ਕਹਿੰਦਾ ਇੱਕ ਡਾਕਟਰ ਹੈ ਉੱਤੋਂ ਘਰ ਵਾਲੀ, ਇਸ ਕਰਕੇ ਮੈਂ ਥੋੜ੍ਹੇ ਜਿਹਾ ਕਵਰ ਕਰ ਲਿਆ ਵੀ ਮੈਂ ਘਰ ਵਾਲੀ ਤੋਂ ਨਹੀਂ ਡਰਦਾ, ਡਾਕਟਰ ਤੋਂ ਡਰਦਾ। ਚਲੋ ਇਹ ਡਰ ਜਿਹੜਾ ਬਣਿਆ ਰਹਿੰਦਾ, ਚੋਰਾਂ ਨੂੰ ਫੜੇ ਜਾਣ ਦਾ ਡਰ ਹੁੰਦਾ, ਕਿਸੇ ਨੂੰ ਕਿਸੇ ਚੀਜ਼ ਦਾ ਡਰ ਹੁੰਦਾ। ਹੁਣ ਸਰਕਾਰਾਂ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ ਤਾਂ ਮੋਦੀ ਨੂੰ ਇਹ ਡਰ ਹੈ ਕਿ ਬੀਜੇਪੀ ਨਾ ਹਾਰ ਜਾਵੇ, ਕੇਜਰੀਵਾਲ ਨੂੰ ਡਰ ਹੈ ਕਿ ਅਸੀਂ ਨਾ ਹਾਰ ਜਾਈਏ, ਕਾਂਗਰਸ ਨੂੰ ਡਰ ਹੈਗਾ ਬੈਠਾ ਹੋਇਆ ਦਿਮਾਗ ਦੇ ਵਿੱਚ ਕਿ ਐ ਨਾ ਹੋ ਜਾਏ, ਉਹ ਨਾ ਹੋ ਜਾਏ। ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਇਸ ਸਮੇਂ ਵੱਡੇ ਬਾਦਲ ਸਾਹਿਬ ਦੇ ਦਿਲ 'ਚ ਇਹ ਡਰ ਬੈਠਾ ਵੀ ਹੁਣ ਅਕਾਲੀ ਦਲ ਦਾ ਬਣੂ ਕਿ ਮੈਂ ਇੰਨੀ ਦੇਰ ਸੰਭਾਲੀ ਗਿਆ, ਇੰਨੀ ਦੇਰ ਮੈਂ ਕੁਝ ਹੋਣ ਨਹੀਂ ਦਿੱਤਾ, ਐਨ ਪੱਤਾ ਇੱਧਰੋਂ ਇੱਧਰ ਨਹੀਂ ਹੋਣ ਦਿੱਤਾ ਵੀ ਮੈਂ ਹੁਣ ਮਾੜੇ ਜਿਹੇ ਪਾਸੇ ਕੀ ਹੋਇਆ, ਅਤੇ ਸਾਰਾ ਕੁਛ ਹੀ ਇਹ ਤਾਂ ਖਿੰਡ ਪੁੰਡ ਗਿਆ, ਤਾਂ ਜਮਾਂ ਪੱਥ ਚੜਾ ਗਈ ਲੱਗਦੀ ਹੈ। ਢੀਂਡਸਾ ਸਾਹਿਬ ਅਜੇ ਗਏ ਨੇ, ਚੰਦੂਮਾਜਰਾ ਸਾਹਿਬ ਵੀ ਮਗਰੇ ਲੱਗਦਾ ਤਿਆਰੀ ਆ, ਉਹਨਾਂ ਨੂੰ ਇਹ ਡਰ ਬੈਠਾ ਕਿ ਮੇਰੀ ਇੰਨੇ ਚਿਰਾਂ ਦੀ ਕਮਾਈ ਹੋਈ ਜਿਹੜੀ ਪਾਰਟੀ ਹੈ, ਬਣਾਈ ਹੋਈ ਪਾਰਟੀ ਆ, ਉਸ ਪਾਰਟੀ ਦਾ ਅੱਗੇ ਕੀ ਬਣੂ। ਸੁਖਵੀਰ ਬਾਦਲ ਨੂੰ ਇਹ ਡਰ ਹੈਗਾ ਕਿ ਮੈਂ ਹੁਣ ਜੇ ਬੰਦੇ ਇੱਦਾਂ ਛੱਡੀ ਛੁੱਡੀ ਗਏ ਤਾਂ ਮੈਂ ਮੁੱਖ ਮੰਤਰੀ ਕਦੇ ਬਣੂ ਕਿ ਨਹੀਂ ਬਣੂੰਗਾ, ਵੀ ਜਿਹੜੀ ਡਿਪਟੀ ਤੱਕ ਹੀ ਰਹਿ ਜੂ, ਕਿਤੇ ਉਹ ਕਿਸਮਤ ਦੇ ਵਿੱਚ ਹੀ ਤਾਂ ਨਹੀਂ ਲਿਖਿਆ ਹੋਇਆ ਤੁਸੀਂ ਜ਼ਿੰਦਗੀ 'ਚ ਇੱਕ ਵਾਰ ਡਿਪਟੀ ਮੁੱਖ ਮੰਤਰੀ ਬਣੋਗੇ, ਤਾਂ ਉਹ ਹਾ ਡਰ ਹੈਗਾ। ਸੋ ਇੱਕ ਡਰ ਨਾਲ ਦੀ ਚੀਜ਼ ਹੈ ਜੀ, ਜਿਹੜੀ ਸਾਡਾ ਖਹਿੜਾ ਨਹੀਂ ਛੱਡਦੀ। ਕੋਈ ਨਾ ਕੋਈ ਡਰ ਹਰ ਬੰਦੇ ਨੂੰ ਹੁੰਦਾ, ਭਾਰਤ ਦੇ ਵਿੱਚ ਸੀਗੇ ਤਾਂ ਹੋਰ ਤਰ੍ਹਾਂ ਦੇ ਡਰ ਹੁੰਦੇ ਸੀਗੇ, ਇੱਧਰਲੇ ਮੁਲਕਾਂ ਦੇ ਵਿੱਚ ਆ ਕੇ ਤਾਂ ਹੋਰ ਤਰ੍ਹਾਂ ਦੇ ਡਰ ਹੈਗੇ ਨੇ। ਇੱਧਰਲੇ ਮੁਲਕਾਂ ਦੇ ਵਿੱਚ ਹੁਣ ਸਭ ਤੋਂ ਵੱਡਾ ਡਰ ਜਿਹੜਾ ਹੈਗਾ, ਮੇਰੇ ਖਿਆਲ ਸਾਡੇ ਪੰਜਾਬੀਆਂ ਦੀ ਗੱਲ ਹੈ ਕਰੀਏ ਤਾਂ ਇਹ ਡਰ ਹੁੰਦਾ ਯਾਰ ਡਰਿੰਕ ਐਂਡ ਡਰਾਈਵ ਦੀ ਟਿਕਟ ਨਾ ਮਿਲ ਜਾਏ ਕਿਤੇ। ਸਭ ਤੋਂ ਖਤਰਨਾਕ ਇਹ ਟਿਕਟ ਹੈ ਡਰਿੰਕ ਐਂਡ ਡਰਾਈਵ ਦੀ, ਇਹ ਨਾ ਮਿਲ ਜਾਏ ਕਿਤੇ। ਫਿਰ ਇਸ ਡਰ ਨੂੰ ਖਤਮ ਕਰਨ ਵਾਸਤੇ ਬਹੁਤ ਸਾਰੇ ਜਿਹੜੇ ਹੈਗੇ ਨੇ ਘਰਾਂ ਦੇ ਵਿੱਚ ਕੰਪਰੋਮਾਈਜ਼ ਵੀ ਕਰਨੇ ਪੈਂਦੇ ਨੇ, ਕਿਉਂਕਿ ਅਕਸਰ ਪਾਰਟੀਆਂ ਵਿੱਚ ਜਾਂਦੇ ਹਾਂ ਤਾਂ ਪਤਨੀਆਂ ਜਿਹੜੀਆਂ ਉਹੀ ਗੱਡੀ ਚਲਾ ਕੇ ਲਿਆਉਂਦੀਆਂ ਨੇ, ਚਲੋ ਨਿਆਣੇ ਵੀ ਹੁੰਦੇ ਪਰ ਜ਼ਿਆਦਾ ਪਤਨੀ 'ਤੇ ਬੰਦਾ ਨਿਰਭਰ ਹੁੰਦਾ। ਫਿਰ ਇਸ ਡਰ ਨੂੰ ਖਤਮ ਕਰਨ ਵਾਸਤੇ ਤਰੀਕਾ ਇਹ ਲੱਭਦੇ ਨੇ ਸਾਡੇ ਬੰਦੇ, ਜਿਵੇਂ ਘਰ ਵਾਲੀ ਨੇ ਕੋਈ ਮੰਗ ਮਨਾਉਣੀ ਹੈ ਨਾ ਵੀ ਆਹ ਕੰਮ ਕਰ ਦਿਓ ਮੇਰਾ, ਮੈਂ ਪੰਜਾਬ ਦੇ ਵਿੱਚ ਕਹਿੰਦਾ ਪੇਕੇ ਚੱਲ ਜੂੰਗੀ ਜਾਂ ਮੈਂ ਆਹ ਕਰ ਦੂੰਗੀ ਜੋ ਕਰ ਦੂੰਗੀ, ਇੱਧਰ ਕੋਈ ਵੱਡੀ ਤੋਂ ਵੱਡੀ ਮੰਗ ਮਨਾਉਣੀ ਆ ਤਾਂ ਇੱਕੋ ਹੀ ਉਹਦਾ ਹੱਲ ਹੈਗਾ, ਇੱਕੋ ਹੀ ਉਹਨਾਂ ਕੋਲ ਗੱਲ ਹੈਗੀ ਆ, ਦੇਖ ਲਓ ਪਰ ਆਹ ਮੇਰੀ ਗੱਲ ਮੰਨ ਜਾਓ, ਨਹੀਂ ਤਾਂ ਮੈਂ ਪਾਰਟੀ ਤੋਂ ਗੱਡੀ ਨਹੀਂ ਚਲਾਉਣੀ ਹੈਗੀ। ਬੰਦਾ ਕਹਿੰਦਾ ਨਹੀਂ ਨਹੀਂ ਇਹ ਛੱਡ, ਤੂੰ ਹੋਰ ਵੀ ਜੋ ਦੱਸ ਹੈ ਜਿਹੜੀ ਗੱਲ ਹੈਗੀ ਆ ਉਹ ਵੀ ਤੇਰੀ ਮੰਨਣ ਨੂੰ ਤਿਆਰ ਆ। ਮਤਲਬ ਕਹਿਣ ਦਾ ਕਿ ਇੰਨਾ ਡਰ ਜਿਹੜਾ ਪੁਲਿਸ ਦਾ ਇੱਧਰਲੇ ਮੁਲਕਾਂ ਦੇ ਵਿੱਚ ਹੈਗਾ ਬੈਠਾ ਹੋਇਆ ਦਿਮਾਗ ਦੇ ਵਿੱਚ ਵੀ ਡਰਿੰਕ ਐਂਡ ਡਰਾਈਵ ਦੀ ਟਿਕਟ ਨਾ ਮਿਲ ਜਾਵੇ। ਮੈਂ ਕਦ ਉੱਧਰ ਕੋਈ ਨਹੀਂ ਡਰਦਾ ਦੇਖਿਆ ਪੁਲਿਸ ਕੋਲੋਂ, ਮੈਂ ਪੰਜਾਬ ਦੀ ਗੱਲ ਕਰੀਏ ਤਾਂ ਕੋਈ ਡਰਦਾ ਨਹੀਂ ਦੇਖਿਆ ਪੁਲਿਸ ਕੋਲੋਂ, ਕਿਉਂਕਿ ਉੱਧਰ ਡਰ ਤਾਂ ਚੱਕਿਆ ਜਾਂਦਾ ਵੀ ਚੱਲ ਯਾਰ 50-100 ਰੁਪਏ ਦੀ ਮਾਰ ਆ, ਕੀ ਫਰਕ ਪੈਂਦਾ, ਠੀਕ ਹੈ। ਉੱਧਰ 50-100 ਰੁਪਏ ਦੀ ਮਾਰ ਕਰਕੇ ਕੋਈ ਫਰਕ ਨਹੀਂ ਪੈਂਦਾ, ਅਤੇ ਇਹ ਵੀ ਡਰ ਨਹੀਂ ਹੁੰਦਾ ਵੀ ਲਾਇਸੈਂਸ ਜਿਹੜਾ ਜੀ ਇੱਧਰਲੇ ਮੁਲਕਾਂ 'ਚ ਤਾਂ ਰੱਦ ਹੋ ਜਾਣਾ ਉੱਧਰਲੇ ਮੁਲਕਾਂ 'ਚ, ਤਾਂ ਇਹ ਵੀ ਡਰ ਨਹੀਂ ਹੁੰਦਾ ਵੀ ਲਾਇਸੈਂਸ ਰੱਦ ਹੋ ਜੂ, ਮੁੜ ਕੇ ਕੀ ਕਰਾਂਗੇ ਜ਼ਿੰਦਗੀ ਦੇ ਵਿੱਚ, ਅਤੇ ਕਿਉਂਕਿ ਲਾਇਸੈਂਸ ਜਿਹੜੇ ਨੇ ਪਹਿਲਾਂ ਹੀ 3-3, 4-4 ਬਣਾਏ ਹੁੰਦੇ ਆ, ਇਸ ਕਰਕੇ ਲਾਇਸੈਂਸ ਰੱਦ ਹੋਣ ਤੋਂ ਵੀ ਕੋਈ ਨਹੀਂ ਡਰਦਾ, ਪੁਲਿਸ ਤੋਂ ਕੋਈ ਨਹੀਂ ਡਰਦਾ। ਉੱਧਰ ਅਗਰ ਡਰਦੇ ਹੈਗੇ ਅਸੀਂ ਪੰਜਾਬੀ, ਪਹਿਲਾਂ ਪੰਜਾਬ ਦੀ ਗੱਲ ਕਰ ਲਈਏ, ਉੱਧਰ ਅਸੀਂ ਡਰਦੇ ਜਾਂ ਤਾਂ ਹੈਗੇ ਹਾਂ ਲੀਡਰਾਂ ਕੋਲੋਂ ਜਾਂ ਫਿਰ ਬਾਬਿਆਂ ਕੋਲੋਂ, ਕਿਉਂਕਿ ਇਹ ਗੱਲ ਦਿਮਾਗ ਦੇ, ਮੈਂ ਵੀ ਬਹੁਤ ਵਾਹ ਪਿਆ ਮੇਰਾ ਵੀ, ਮੈਂ ਐਸੀ ਗੱਲ ਨਹੀਂ, ਮੈਂ ਇਹ ਨਹੀਂ ਕਹਿੰਦਾ ਮੈਂ ਕਦੇ ਗਿਆ ਨਹੀਂ ਕਿਸੇ ਡੇਰੇ 'ਤੇ ਕਿਸੇ ਬਾਬੇ ਕੋਲ, ਬਥੇਰਾ ਗਏ ਹਾਂ, ਬਥੇਰਾ ਤਾਂ ਨਹੀਂ ਖੈਰ ਜਿੰਨਾ ਕੁ ਵੀ ਸਾਲ ਕੁ ਬਾਹਲਾ ਚੱਕਰ ਚੁੱਕਰ ਜਦੋਂ ਪਿਆ ਸੀ ਤਾਂ ਉਦੋਂ ਗਏ ਸੀਗੇ। ਉਹ ਬਾਬੇ ਜਿਹੜੇ ਹੈਗੇ ਨੇ ਉਹ ਪਹਿਲਾਂ ਹੀ ਡਰ ਬੰਦੇ ਦਿਮਾਗ 'ਚ ਬਿਠਾਉਂਦੇ ਨੇ,
ਇੱਕ ਡਰ ਐਸੀ ਚੀਜ਼ ਆ ਫਿਲਮਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਉਹ ਬੰਦੇ ਨੂੰ ਮਾਰਨ ਨਾਲੋਂ ਉਹਦੇ ਦਿਮਾਗ ਦੇ ਵਿੱਚ ਡਰ ਬਿਠਾ ਦਿੰਦੇ ਨੇ। ਡਰ ਜਦੋਂ ਬੰਦੇ ਦਿਮਾਗ 'ਚ ਬੈਠ ਜਾਂਦਾ ਤਾਂ ਬੰਦਾ ਇਹਦਾ ਵੈਸੇ ਹੀ ਚਾਰ ਚੁਫੇਰੇ ਕੁਛ ਨਹੀਂ ਰਹਿੰਦਾ। ਔਰ ਬਾਬੇ ਇਹੋ ਜਿਹੇ ਡਰ ਬਿਠਾਉਂਦੇ ਨੇ ਉੱਥੇ ਪੰਜਾਬ ਦੇ ਵਿੱਚ ਬੀਬੀਆਂ ਦੇ ਦਿਮਾਗ ਦੇ ਵਿੱਚ ਵੀ ਜੇ ਐਂ ਕਰਤਾ ਤਾਂ ਐਂ ਹੋਜੂ, ਐਂ ਕਰਤਾ ਤਾਂ ਐਂ ਹੋਜੂ। ਇੰਨਾ ਡਰਦੀਆਂ ਨੇ ਕਈ ਬੀਬੀਆਂ ਸਾਡੀਆਂ ਬਾਬਿਆਂ ਕੋਲੋਂ ਵੀ ਇਹ ਬਾਬਾ ਜੀ ਦੇ ਮੂੰਹ 'ਚੋਂ ਕੋਈ ਪ੍ਰਵਚਨ ਨਾ ਗਲਤ ਨਿਕਲ ਜਾਵੇ, ਕਿਤੇ ਸਾਡਾ ਤਾਂ ਮਤਲਬ ਭੱਠਾ ਬਹਿ ਜਾਊ, ਸਾਡਾ ਤਾਂ ਸ਼ਰਾਬ ਜੇ ਬਾਬਾ ਜੀ ਨੇ ਦੇ ਦਿੱਤਾ ਜੇ। ਇਸ ਡਰਦੀਆਂ ਵਾਰੀਆਂ 'ਚ ਬਾਬਾ ਜੀ ਕਹਿੰਦੇ ਨਾ ਕਿਸੇ ਬੀਬੀ ਨੂੰ, ਭਾਈ ਤੁਹਾਡੇ 3 ਕਮਰੇ ਆ ਘਰੇ, ਅਤੇ ਜੇ ਕਮਰੇ 4 ਹੋਣ ਤਾਂ ਬੀਬੀ ਨੇ ਬਾਬੇ ਦੇ ਪੂਰੇ ਕਰਨੇ ਆ। ਇਹ ਨਹੀਂ ਕਹਿਣਾ ਵੀ ਮੇਰੇ ਸਾਡੇ 3 ਕਮਰੇ ਹੀ ਆ, 4 ਕਮਰੇ ਆ, 3 ਨਹੀਂ ਹੈਗੇ, ਬਾਬੇ ਦੇ ਪੂਰੇ ਕਰ ਦਿੰਦੇ। ਹਾਂ ਬਾਬਾ ਜੀ 3 ਹੀ ਆ, ਮੇਰੇ ਖਿਆਲ ਬਾਬਾ ਜੀ ਦਲਾਨ ਨੂੰ ਜਿਹੜਾ ਉਹਨੂੰ ਕਮਰਾ ਨਹੀਂ ਗਿਣਦੇ ਹੋਣੇ। ਜੇ ਕਮਰੇ 2 ਆ, ਬਾਬਾ ਜੀ ਨੇ 3 ਕਹਿਤੇ, ਫਿਰ ਕਹਿਣਾ ਨਹੀਂ ਬਾਬਾ ਜੀ 3 ਹੀ ਆ। ਮੇਰੇ ਖਿਆਲ ਬਾਬਾ ਜੀ ਜਿਹੜੇ ਰਸੋਈ ਨੂੰ ਵੀ ਕਮਰਾ ਹੀ ਸਮਝਦੇ ਹੋਣੇ ਆ। ਸੋ ਇੱਦਾਂ ਇਹੋ ਜਿਹਾ ਡਰ ਜਿਹੜਾ ਸਾਡੇ ਦਿਮਾਗ 'ਚ ਬਿਠਾ ਦਿੱਤਾ ਜਾਂਦਾ, ਇਹੋ ਜਿਹਾ ਡਰ ਜਿਹੜਾ ਸਾਨੂੰ ਮਤਲਬ ਕਿ ਧਰਮਾਂ ਦੇ ਨਾਂ 'ਤੇ ਇਹੋ ਜਿਹਾ ਡਰ ਬਿਠਾ ਦਿੱਤਾ ਜਾਂਦਾ ਵੀ ਐਂ ਹੋਜੂ ਤੂੰ, ਐਂ ਕਹਿ ਤੂੰ ਫਲਾਨੇ ਨੂੰ ਫਲਾਨੇ ਜਗ੍ਹਾ ਉਹ ਕੀਤਾ, ਨਿਰਾਦਰ ਕੀਤਾ ਫਲਾਨੇ ਦਾ, ਅਤੇ ਉਹ ਬਾਬੇ ਨੇ ਸ਼ਰਾਪ ਦੇ ਦਿੱਤਾ ਸੀ ਅਤੇ ਹੁਣ ਫਿਰ ਉਹ ਪਾਸ ਨਹੀਂ ਹੋਇਆ ਮੁੰਡਾ 10ਵੀਂ 'ਚੋਂ ਇਸੇ ਕਰਕੇ। ਇਹੋ ਜਿਹਾ ਡਰ ਬੈਠਾ ਹੋਇਆ ਉੱਥੇ, ਔਰ ਇਹੋ ਜਿਹਾ ਡਰ ਕਰਕੇ ਹੀ ਮੁੰਡੇ ਨੂੰ ਭਾਵੇਂ ਦੁੱਧ ਕਦੇ ਘਰੇ ਦਿੱਤਾ ਹੋਵੇ ਨਾ ਪੀਣ ਨੂੰ, ਅਤੇ ਬਾਬੇ ਦੇ ਖੀਰ ਬਣ ਕੇ ਜ਼ਰੂਰ ਜਾਂਦੀ ਆ। ਮੁੱਕਦੀ ਗੱਲ ਇਹ ਹੈ ਕਿ ਇੱਕ ਡਰ ਨਾਂ ਦੀ ਚੀਜ਼ ਸਾਡੇ ਦਿਮਾਗ 'ਚ ਐਸੀ ਬੈਠੀ ਹੋਈ ਹੈ ਅਤੇ ਜਾਂ ਫਿਰ ਬਿਠਾ ਦਿੱਤੀ ਜਾਂਦੀ ਹੈ ਜਿਹੜੀ ਕਿ ਸਾਨੂੰ ਕਾਸੇ ਜੋਗਾ ਨਹੀਂ ਛੱਡਦੀ। ਫਿਰ ਜਦੋਂ ਬੰਦਾ ਡਰ ਚੱਕਿਆ ਜਾਂਦਾ ਤਾਂ ਉਦੋਂ ਬੰਦੇ ਨੂੰ ਕਹਿੰਦੇ ਵੀ ਆਪਣੀ ਕੀਮਤ ਜਿਹੜੀ ਹੈ ਪਤਾ ਨਹੀਂ ਹੁੰਦੀ, ਵੈਲਿਊ ਨਹੀਂ ਪਤਾ ਹੁੰਦੀ ਮੈਂ ਕੀ ਚੀਜ਼ ਹੈਗਾ। ਉਹਨੂੰ ਆਪਣੀ ਜਦੋਂ ਵੈਲਿਊ ਪਤਾ ਲੱਗ ਜਾਂਦੀ ਹੈ ਤਾਂ ਉਹ ਫਿਰ ਉਹ ਆਪਣੀ ਜਿਹੜੀ ਪੂਰੀਆਂ ਗੱਲਾਂ ਮਨਵਾਉਂਦਾ, ਆਪਣੀ ਗੱਲ ਕਰਦਾ। ਇੱਕ ਉਹ ਕਹਿੰਦੇ ਵੀ ਕੋਈ ਸੀਗਾ, ਸ਼ੇਰ ਸੀ ਪਿੰਜਰੇ ਦੇ ਵਿੱਚ, ਜਦੋਂ ਕਿਸੇ ਨੇ ਫੋਟੋ ਖਿਚਾਉਣੀ, ਨਿਆਣੇ ਨੇ ਆਉਣਾ, ਸਰਕਸ ਦਾ ਸੀਗਾ ਕੋਈ, ਜ਼ੂ ਦੇ ਵਿੱਚ ਜਾਂ ਚਿੜੀਆ ਘਰ ਦੇ ਵਿੱਚ ਹੋਏਗਾ। ਵੈਸੇ ਮੈਨੂੰ ਇਹ ਵੀ ਸਮਝ ਨਹੀਂ ਆਉਂਦੀ ਉਹ 'ਚ ਹੁੰਦੇ ਸ਼ੇਰ ਚਿੜੀਆਂ ਉਹ 'ਚ ਹੁੰਦੀਆਂ ਨਹੀਂ, ਨਾ ਉਹਦਾ ਚਿੜੀਆ ਘਰ। ਚਲੋ ਖੈਰ, ਉਹਦੇ ਵਿੱਚ ਜਿਹੜਾ ਸ਼ੇਰ ਸੀ ਕੋਈ, ਉਹ ਡਰਿਆ ਰਹਿੰਦਾ ਸੀ, ਕੋਈ ਬੱਚਾ ਫੋਟੋ ਖਿੱਚਣ ਲੱਗ ਜਾਂਦਾ ਉਹ ਡਰ ਕੇ ਖੂੰਜੇ ਲੱਗ ਜਾਂਦਾ ਸੀ। ਉਹਨੇ ਸਾਇੰਸਦਾਨ ਬੁਲਾ ਲਿਆ ਬਾਹਰੋਂ ਕਿ ਚੱਕਰ ਕੀ ਇਹ ਡਰਦਾ ਕਿਉਂ ਇੰਨਾ, ਸ਼ੇਰ ਹੈ ਜੰਗਲ ਦਾ ਰਾਜਾ। ਸਾਇੰਸਦਾਨਾਂ ਨੇ ਹਿਸਾਬ ਲਾਇਆ ਵੀ ਇਹਦੇ ਦਿਮਾਗ 'ਚ ਡਰ ਬੈਠਾ ਹੋਇਆ, ਵੀ ਇਹ ਪੈਦਾ ਹੀ ਪਿੰਜਰੇ 'ਚ ਹੋਇਆ, ਇਹਨੂੰ ਆਪਣੀ ਵੈਲਿਊ ਦਾ ਹੀ ਨਹੀਂ ਪਤਾ, ਇਹਨੂੰ ਜੰਗਲ 'ਚ ਛੱਡੋ ਇਹਨੂੰ ਵੈਲਿਊ ਇਹਦੀ ਪਤਾ ਲੱਗੇ। ਉਹ ਡਰ ਜਿਹੜਾ ਦਿਮਾਗ 'ਚ ਸ਼ੇਰ ਦੇ ਬੈਠਾ ਸੀ, ਮੈਂ ਤਾਂ ਹੈ ਹੀ ਪਿੰਜਰੇ ਵਾਲਾ, ਮੈਂ ਤਾਂ ਬਾਹਰ ਨਿਕਲਿਆ ਤਾਂ ਮੈਨੂੰ ਲੋਕ ਮਾਰ ਦੇਣਗੇ। ਉਹਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀ ਵੀ ਮੇਰੀ ਦਹਾੜ ਜਿਹੜੀ ਹੈ ਕਿੱਡੀ ਦੂਰ ਤੱਕ ਜਾਂਦੀ ਹੈ। ਸੋ ਇਹੀ ਹਾਲ ਸਾਡੇ ਬਾਹਲੇ ਪੰਜਾਬੀਆਂ ਦਾ ਹੈਗਾ, ਕਿ ਡਰ ਜਿਹੜਾ ਸਾਡੇ ਦਿਮਾਗ 'ਚ ਬਿਠਾ ਦਿੱਤਾ ਜਾਂਦਾ। ਬਹੁਤ ਲੋਕ ਭੂਤਾਂ ਤੋਂ ਡਰਦੇ ਨੇ, ਬਹੁਤ ਲੋਕ ਕਾਸੇ ਤੋਂ ਡਰਦੇ ਨੇ, ਕਈ ਲੋਕ ਉਚਾਈ ਤੋਂ ਡਰਦੇ ਨੇ ਉੱਚੀ ਜਗ੍ਹਾ ਜਾਣ ਤੋਂ, ਕਈ ਪੰਘੂੜੇ ਤੋਂ ਡਰਦੇ ਨੇ, ਝੂਲੇ ਜਿਹੜੇ ਵੱਡੇ ਵੱਡੇ ਹੁੰਦੇ ਉਹਨਾਂ ਤੋਂ ਬਹੁਤ ਡਰਦੇ ਨੇ। ਸੋ ਇਹ ਡਰ, ਇਹਨਾਂ ਡਰਾਂ ਨੂੰ ਆਪਾਂ ਛੱਡ ਕੇ, ਉੱਚਾਈ ਤੋਂ ਝੂਲਿਆਂ ਦੇ ਡਰਾਂ ਨੂੰ ਛੱਡ ਕੇ ਜਾਂ ਘਰ ਵਾਲੀ ਦੇ ਡਰ ਨੂੰ ਛੱਡ ਕੇ, ਅਸੀਂ ਜਿਹੜੀ ਅੱਜ ਗੱਲ ਕਰਨੀ ਹੈ, ਹੋਰ ਸਾਨੂੰ ਕਿਹੜਾ ਡਰ ਰਹਿੰਦਾ ਪੰਜਾਬੀਆਂ ਨੂੰ, ਪੰਜਾਬ ਦੇ ਵਿੱਚ ਕਿਹੜਾ ਡਰ ਰਹਿੰਦਾ ਸੀ ਵੀ ਆਹ ਨਾ ਹੋ ਜੇ। ਅਮੈਰੀਕਾ ਦੇ ਵਿੱਚ ਆ ਗਏ, ਅਮੈਰੀਕਾ ਦੇ ਵਿੱਚ ਸਿਸਟਮ ਬਹੁਤ ਵਧੀਆ, ਅਮੈਰੀਕਾ ਵਿੱਚ ਮਿਹਨਤ ਦਾ ਮੁੱਲ ਹੈਗਾ, ਅਮੈਰੀਕਾ ਦੇ ਵਿੱਚ ਬੜਾ ਵਧੀਆ ਮਾਹੌਲ ਹੈ। ਇੱਥੇ ਹੈਲਥ ਦੀ ਗੱਲ ਕਰੀਏ, ਹੈਲਥ ਦਾ ਬੜਾ ਵਧੀਆ ਇੱਥੇ ਉਪਚਾਰ ਹੈਗੇ ਨੇ, ਪਰ ਫਿਰ ਵੀ ਸਾਨੂੰ ਕੋਈ ਇੱਧਰਲੇ ਮੁਲਕਾਂ 'ਚ ਡਰ ਰਹਿੰਦਾ ਹੋਵੇ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਨਾ ਆ ਕਿ ਡਰ ਜਿਹੜਾ ਲਫ਼ਜ਼ ਹੈ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕੀ ਡਰ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਕਿਹਦੇ ਕੋਲੋਂ ਡਰਨਾ ਚਾਹੀਦਾ, ਕਿਹਦੇ ਕੋਲ ਨਹੀਂ ਡਰਨਾ ਚਾਹੀਦਾ, ਜਾਂ ਫਿਰ ਇੱਧਰ ਅਮੈਰੀਕਾ ਦੇ ਵਰਗੇ ਮੁਲਕ ਦੇ ਵਿੱਚ ਆ ਕੇ ਵੀ ਸਾਨੂੰ ਕਿਹਨਾਂ ਚੀਜ਼ਾਂ ਦਾ ਡਰ ਦਿਮਾਗ ਦੇ ਵਿੱਚ ਰਹਿੰਦਾ, ਕਿਹਨਾਂ ਚੀਜ਼ਾਂ ਦਾ ਡਰ ਸਤਾਉਂਦਾ, ਇਹ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ। ਫਿਲਹਾਲ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਬ੍ਰੇਕ ਤੋਂ ਬਾਅਦ ਹਾਜ਼ਰ ਹੈ ਜੀ, ਅਤੇ ਗੱਲਾਂ ਬਾਤਾਂ ਚੱਲ ਰਹੀਆਂ ਨੇ ਡਰ ਬਾਰੇ। ਡਰ ਵੈਸੇ ਇੱਕ ਐਸੀ ਚੀਜ਼ ਹੈ ਵੀ ਡਰ ਕੋਈ ਨਾ ਕੋਈ ਤਾਂ ਬੰਦੇ ਦੇ ਦਿਮਾਗ 'ਚ ਡਰ ਹੁੰਦਾ ਹੀ ਆ। ਸੋ ਡਰ ਬਾਰੇ ਦਵਿੰਦਰ ਹੋਠੀ ਸਾਹਿਬ ਦੇ ਕੀ ਵਿਚਾਰ ਨੇ, ਪਹਿਲਾਂ ਫੋਨ 'ਤੇ ਥੋੜ੍ਹੀ ਦੇਰ ਵਾਸਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਅਤੇ ਫਿਰ ਤੁਹਾਡੇ ਵਾਲੇ ਪਾਸੇ ਆਵਾਂਗੇ, ਫਿਰ ਤੁਹਾਡੀਆਂ ਕਾਲਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ। ਹੋਠੀ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਹੈ। ਸਤਿ ਸ਼੍ਰੀ ਅਕਾਲ ਭਾਅ ਜੀ, ਥੈਂਕ ਯੂ। ਅਤੇ ਡਰੇ ਡਰੇ ਕਾਹਦੇ ਫਿਰਦੇ, ਕੀ ਹੋਇਆ, ਕਾਹਦੇ ਡਰੇ ਡਰੇ ਫਿਰਦੇ? ਵੈਸੇ ਨਾ ਬੰਦੇ ਦੀ ਸ਼ਕਲ ਤੋਂ ਪਤਾ ਲੱਗਦਾ ਵੀ ਬੰਦਾ ਪੁੱਛਦਾ ਕਿਉਂ ਡਰੇ ਡਰੇ ਕਿਉਂ ਇਹਨਾਂ ਨੂੰ, ਹੈ ਡਰੇ ਡਰੇ ਕਿਉਂ? ਬੋਡੀ ਦੇ ਹਾਵ ਭਾਵ ਗੱਲ ਕਰਨ ਦਾ ਤਰੀਕਾ ਹੈ ਨਾ, ਅੱਖਾਂ ਅੱਖਾਂ ਜੇ ਹੋਰ ਕੋਈ ਨਾ ਵੀ ਦੱਸੇ ਅੱਖਾਂ ਦੱਸ ਦਿੰਦੀਆਂ ਕਿ ਬੰਦੇ ਦਾ ਡਰ ਹੈ ਨਾ, ਅੱਖਾਂ ਦੱਸ ਦਿੰਦੀਆਂ ਵੀ ਕੋਈ ਨਾ ਕੋਈ ਡਰ ਬੰਦੇ ਦਿਮਾਗ 'ਚ ਬੈਠਾ ਹੋਇਆ। ਡਰ ਤੇ ਅੱਖਾਂ ਵਾਲਾ ਡਰ ਤੇ ਇਹੋ ਜਿਹੀ ਚੀਜ਼ ਆ, ਬੰਦੇ ਨੂੰ ਤਾਂ ਭਾਵੇਂ ਦੂਜੇ ਬੰਦੇ ਨੂੰ ਸਮਝਣ 2 ਮਿੰਟ ਲੱਗ ਜਾਣਾ, ਕੁੱਤਾ ਮਿੰਟ ਲਾਉਂਦਾ ਜੀ,
ਤੇ ਪਤਾ ਲੱਗਾ ਮੈਨੂੰ ਡਰ ਗਿਆ ਨਾ ਹੀ ਢਾਲੀ ਦਾ। ਨਹੀਂ ਕੁੱਤਾ ਮਤਲਬ ਕੁੱਤਾ ਕੀ ਸੋਚਦਾ, ਬੰਦਾ ਮੈਂ ਤੋਂ ਡਰ ਗਿਆ। ਜਦੋਂ ਤੁਸੀਂ ਕਦੀ ਕੁੱਤੇ ਤੋਂ ਡਰੇ ਹੋਵੋਗੇ ਨਾ ਕਿਸੇ ਵੀ ਕੁੱਤੇ ਤੋਂ, ਉਹਦੀਆਂ ਅੱਖਾਂ ਚੱਖਾਂ ਪਈਆਂ ਨੇ ਤਾਂ ਤੁਹਾਨੂੰ ਪਾਇਆ ਨਹੀਂ। ਅੱਛਾ ਅੰਕਲ ਆ ਕੇ ਕੁੱਤੇ ਨਾਲ ਮਤਲਬ ਗੱਲ ਕਰੋ। ਹਾਂ ਫਿਰ ਠੀਕ ਆ, ਫਿਰ ਚੱਲ ਜਾਂਦਾ ਕੰਮ, ਫਿਰ ਦੂਰ ਖੜਾ ਭੌਂਕੀ ਜਾਊ। ਥੱਲੇ ਨੂੰ ਕਰਕੇ ਚੁੱਕ ਕੇ ਨਾ, ਚਾਹੇ ਥੱਲੇ ਇੱਟ ਰੋੜਾ ਕੋਈ ਹੋਵੇ ਨਾ ਹੋਵੇ, ਮਾੜਾ ਥੱਲੇ ਹਾਥੀ ਕਰੋਗੇ ਨਾ, ਕੁੱਤਾ ਉਹਦੇ ਪਿੱਛੇ ਨੂੰ ਉਤਰਦਾ। ਸਾਡੇ ਬਾਲੇ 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 ਲੋਕਾਂ ਦਾ ਵੀ ਇਹੀ ਹਾਲ ਹੈ, ਆਉਂਦੇ ਨੂੰ ਡਰਾਈ ਜਾਣਗੇ, ਦਬਦੇ ਨੂੰ ਦਬਾਈ ਜਾਣਗੇ। ਡਰ ਵਾਲਾ ਮੈਂ ਬਹੁਤ ਦੇਰ ਪਹਿਲਾਂ ਕੀਤਾ ਸੀਗਾ, ਉਹ ਨੀ ਹੈ ਵੀ ਕੋਈ ਮਤਲਬ ਘਰੇ ਤੇ ਲੜਾਈ ਲੜੂਈ ਨੀ ਹੋਈ, ਉਹ ਡਰ ਨੀ ਕੋਈ ਹੈਗਾ। ਸ਼ਰੀਫ ਨਾ ਵੀ ਹੁੰਦਾ ਫਿਰ ਕੀ ਕਰ ਲੈਂਦਾ, ਸ਼ਰੀਫ ਆਦਮੀ ਤੇ ਕਮਜ਼ੋਰ ਆਦਮੀ ਵੀ ਆਮ ਤੌਰ ਤੇ ਡਰ ਜਾਂਦਾ ਛੇਤੀ। ਇੱਕ ਦਿਲ ਦੇ ਕਮਜ਼ੋਰ ਹੁੰਦੇ ਨੇ, ਇੱਕ ਵੈਸੇ ਕਮਜ਼ੋਰ ਜਿਹੜੇ ਹੈਗੇ, ਪਤਾ ਪੈਸੇ ਧੇਲੇ ਪੱਖੋਂ ਵੀ ਪੈਸੇ ਧੇਲੇ ਵਾਲਾ ਬੰਦਾ ਜਿਹੜਾ ਉਹ ਕੁਛ ਵੀ ਕਰ ਸਕਦਾ, ਪੰਜਾਬ ਦੀ ਗੱਲ ਕਰੀਏ ਤਾਂ। ਸੋ ਉਹ ਵੀ ਇਸ ਕਰਕੇ ਡਰ ਜਾਂਦਾ। ਵੈਸੇ ਉਦਾਂ ਲੀਡਰ ਇਹੀ ਕਹਿੰਦੇ ਹੁੰਦੇ ਆ, ਅਸੀਂ ਸਰਕਾਰ ਦੇ ਜ਼ੁਲਮ ਤੋਂ ਨੀ ਡਰਦੇ, ਅਸੀਂ ਧਰਨੇ ਦੇਵਾਂਗੇ, ਅਸੀਂ ਪੁਲਿਸ ਦੀਆਂ ਲਾਠੀਆਂ ਤੋਂ ਨੀ ਡਰਦੇ, ਅਸੀਂ ਇੱਦਾਂ ਕਰਾਂਗੇ। ਲੋਕਾਂ ਨੂੰ ਇਕੱਠੇ ਕਰਕੇ ਇੱਕ ਤਾਕਤੂ ਦਿੰਦੇ ਆ, ਮੁੜ ਕੇ ਅੰਦਰ ਖਾਤੇ ਸਮਝੌਤਾ ਕਰਕੇ ਆਪਣਾ ਮਤਲਬ ਕੱਢ ਕੇ ਹੋ ਜਾਂਦੀ। ਇਹ ਤਾਂ ਚਲੋ ਰਾਜਨੀਤੀ ਵੀ ਵੈਸੇ ਤਾਂ ਜਿਹੜੀ ਹੁਣ ਲੋਕਾਂ ਨੂੰ ਲੀਡਰ ਹੋ ਗਏ, ਬਾਬੇ ਹੋ ਗਏ, ਡਰਾਡਰੂ ਕੋਈ ਆਪਣਾ ਕੰਮ ਚਲਾਉਂਦੇ ਆ, ਤੁਰੀ ਫੁਲਕਾ। ਬਿਲਕੁਲ ਬਿਲਕੁਲ ਬਿਲਕੁਲ, ਡਰ ਜੀ ਡਰ, ਬਾਬਿਆਂ ਦਾ ਕੋਲ ਡਰ ਜ਼ਿਆਦਾ ਆ ਤੇ ਲੀਡਰਾਂ ਕੋਲ ਧੱਕਾ ਜ਼ਿਆਦਾ। ਲੀਡਰਾਂ ਕੋਲ ਧੱਕਾ ਜ਼ਿਆਦਾ, ਸਹੀ ਗੱਲ ਆ ਪੂਰੀ ਦੁਨੀਆ ਦੇ ਜੀ। ਹਾਂਜੀ ਲੋ ਜੀ ਆਪਾਂ ਗੱਲ ਕਰਦੇ, ਕਹਿੰਦੇ ਵੀ ਕਿਸੇ ਨੂੰ ਮਾਸਟਰ ਦਾ ਸਕੂਲ ਤੋਂ ਸ਼ੁਰੂ ਹੋ ਜਾਂਦਾ। ਦੇਖੋ ਡਰਿਆ ਹਰ ਬੰਦਾ ਪਿਆ ਸਕੂਲੇ ਮਾਸਟਰ ਦਾ। ਆ ਸਕੂਲ ਦੇ ਮਾਸਟਰ ਦੀ ਮੈਂ ਗੱਲ ਕਰਨੀ ਭੁੱਲ ਗਿਆ, ਸਕੂਲ ਦੇ ਵਿੱਚ ਇੱਕ ਅੱਧਾ ਮਾਸਟਰ ਐਸਾ ਹੁੰਦਾ ਸੀ ਜਿਹੜਾ ਦੇਖ ਕੇ ਬੰਦੇ ਨੂੰ ਤ੍ਰਿਲੀਆਂ ਆਉਂਦੀਆਂ ਸੀਗੀਆਂ। ਸਾਡੇ ਹੁੰਦਾ ਸੀ ਮਾਸਟਰ, ਉਹਨੂੰ ਵੈਸੇ ਖੇਡ ਤੋਂ ਉਹਦੀ ਮੋਟੂ ਮਾਸਟਰ ਪਾਈ ਸੀ, ਸਿਹਤ ਸੂ ਚੰਗੀ ਸੀ, ਜਿਮ ਜੁੰਮ ਵਾਲਾ ਸੀਗਾ, ਤਾਂ ਉਹ ਚੂੰਡਾ ਲਾਉਂਦਾ ਹੁੰਦਾ ਸੀ ਬੜਾ ਕਸੂਤਾ ਜਿਹਾ ਇੱਥੇ ਢਿੱਡ ਤੇ, ਇੱਦਾਂ ਦੇ ਵੀ ਹੁੰਦੇ ਮਾਸਟਰ ਨਾ ਕਸੂਤੇ ਜਿਹਾ, ਉਹਨੂੰ ਦੇਖ ਕੇ ਹੀ ਤ੍ਰਿਲੀਆਂ ਆ ਜਾਂਦੀਆਂ ਸੀ। 6.5 ਫੁੱਟ ਕੱਦ ਸੀ ਉਹਦਾ। ਹਾਂਜੀ ਚਲੋ, ਅੱਜ ਕੱਲ੍ਹ ਦਾ ਪਤਾ ਨੀ, ਪਹਿਲਾਂ ਹਰ ਸਕੂਲ ਦੇ ਵਿੱਚ ਹੁੰਦੇ ਸੀ ਨਾ ਇੱਦਾਂ ਦੇ ਟੀਚਰ, ਜਾਂ ਮੈਡਮ ਹੁੰਦੀ ਜਾਂ ਕੋਈ ਜਾਂ ਇੱਕ ਦੀ ਮੈਡਮ ਹੁੰਦੀ ਸੀ ਬੜੀ ਅੜਬ ਜੀ, ਤੇ ਇੱਕ ਅੱਧਾ ਮਾਸਟਰ ਹੁੰਦਾ ਸੀ ਉਹਨਾਂ ਨੂੰ ਹੁੰਦਾ ਸੀ ਕਿ ਸਾਡੇ ਵੱਡੇ। ਚਲੋ ਆਪਾਂ ਗੱਲ ਕਰਦੇ ਵੀ ਹਰ ਬੰਦਾ ਜਿਹੜਾ ਨਾ ਅਸਲ ਚ ਹਿਊਮਨ ਬੀਇੰਗ ਹੈ, ਕਿ ਇੱਕ ਕੁਦਰਤੀ ਗੱਲ ਆ ਵੀ ਕਿਸੇ ਨਾ ਕਿਸੇ ਨਾ ਕਿਸੇ ਨਾ ਕਿਸੇ ਚੀਜ਼ ਤੋਂ ਡਰ ਹੁੰਦਾ। ਜਿੱਦਾਂ ਹੁਣ ਆਪਣੇ ਪ੍ਰੈਜ਼ੀਡੈਂਟ ਟਰੰਪ ਨੂੰ ਵੀ ਘੇਰਾ ਪਾਇਆ, ਆਪਣੇ ਇੰਪੀਚਮੈਂਟ ਉਹਦਾ ਪਰਾ ਹਨਾ, ਹਰ ਬੰਦੇ ਨੂੰ ਡਰਿਆ ਹੁੰਦਾ ਵੀ ਆਪਾਂ ਇਕੱਠੇ ਕੀਤੇ ਆ, ਇਹਦਾ ਵੀ ਕਿਸੇ ਨੂੰ ਮਾਸਟਰ ਦਾ, ਕਿਸੇ ਨੂੰ ਅਫਸਰ ਦਾ, ਕਿਸੇ ਨੂੰ ਡਾਕਟਰ ਦਾ ਤੇ ਕਿਸੇ ਨੂੰ ਸ਼ਾਸਤਰ ਦਾ। ਬਾਈ ਡਰ ਤੇ ਹੁੰਦਾ ਹੀ ਆ, ਕਿਸੇ ਨੂੰ ਕਾਫੇ ਦਾ, ਕਿਸੇ ਨੂੰ ਕਾਫੇ ਦਾ, ਕਿਸੇ ਨੂੰ ਰੋਣੇ ਦਾ, ਕਿਸੇ ਨੂੰ ਹਾਸੇ ਦਾ, ਨਿੱਕੇ ਨਿਆਣ ਨੂੰ ਆਪਣੇ ਭਾਪੇ ਦਾ, ਸ਼ੂਗਰ ਦੇ ਮਰੀਜ਼ਾਂ ਨੂੰ ਖੰਡ ਵਾਲੇ ਪਤਾਸੇ ਦਾ, ਇਰਾਨ ਨੂੰ ਅਮਰੀਕਾ ਦੇ ਗਡਾਸੇ ਦਾ, ਤੇ ਕੈਲੀਫੋਰਨੀਆ ਦੇ ਡਰਾਈਵਰਾਂ ਨੂੰ ਨਵਾਂ ਜਿਹੜਾ AB5 ਵਾਲੇ ਪਿਆਸੇ ਦਾ। ਤੇ ਬਾਈ ਜੀ ਡਰ ਤੇ ਹੁੰਦਾ ਹੀ ਆ, ਕਹਿੰਦਾ ਕਿਸੇ ਨੂੰ ਚੀਨ ਦਾ, ਕਿਸੇ ਨੂੰ ਰੂਸ ਦਾ, ਕਿਸੇ ਨੂੰ ਗੋਈ ਦਾ ਤੇ ਕਿਸੇ ਨੂੰ ਬੰਦੂਕ ਦਾ, ਕਿਸੇ ਨੂੰ ਫਲੇਡੇ ਦਾ ਤੇ ਕਿਸੇ ਨੂੰ ਭੂਤ ਦਾ, ਕਿਸੇ ਨੂੰ ਬਿਜਲੀ ਦੇ ਕਰੰਟ ਦਾ, ਕਿਸੇ ਨੂੰ ਪ੍ਰੈਜ਼ੀਡੈਂਟ ਟਰੰਪ ਦਾ ਤੇ ਕਿਸੇ ਨੂੰ ਡੇਰੇ ਵਾਲੇ ਮਹੰਤ ਦਾ। ਬਾਈ ਡਰ ਤੇ ਹੁੰਦਾ ਹੀ ਆ। ਅਗਲਾ ਟੱਪਾ ਤੁਹਾਡੇ ਫੋਨ ਵਾਲਾ, ਕਹਿੰਦਾ ਕਿਸੇ ਨੂੰ ਰਾਹੁਲ ਦਾ, ਕਿਸੇ ਨੂੰ ਮੋਦੀ ਦਾ, ਕਿਸੇ ਨੂੰ ਕੈਪਟਨ ਦਾ, ਕਿਸੇ ਨੂੰ ਜੋਗੀ ਦਾ, ਕਿਸੇ ਨੂੰ ਚਾਲੀਆਂ ਦਾ, ਕਿਸੇ ਨੂੰ ਪੰਤਾਲੀਆਂ ਦਾ, ਬਾਦਲਾਂ ਨੂੰ ਛੱਡ ਛੱਡ ਕੇ ਜਾ ਰਿਹਾ ਅਕਾਲੀਆਂ ਦਾ। ਬਾਈ ਡਰ ਤੇ ਹੁੰਦਾ ਹੀ ਆ, ਡਰ ਤੇ ਹੁੰਦਾ ਹੀ ਆ, ਸਹੀ ਆ। ਕਹਿੰਦਾ ਕਿਸੇ ਨੂੰ ਨਹਾਉਣ ਤੋਂ, ਕਿਸੇ ਨੂੰ ਸੌਣ ਤੋਂ, ਕਿਸੇ ਨੂੰ ਖਾਣ ਤੋਂ, ਕਿਸੇ ਨੂੰ ਜਾਣ ਤੋਂ, ਕਿਸੇ ਨੂੰ ਉੱਚੇ ਤੋਂ, ਕਿਸੇ ਨੂੰ ਕੁੱਤੇ ਤੋਂ, ਕਿਸੇ ਨੂੰ ਝੂਟਣ ਤੋਂ, ਕਿਸੇ ਨੂੰ ਲੁੱਟਣ ਤੋਂ, ਬਾਈ ਡਰ ਤੇ ਹੁੰਦਾ ਹੀ ਆ। ਕਿਸੇ ਨੂੰ ਤੋਲਣ ਤੋਂ, ਕਿਸੇ ਨੂੰ ਬੋਲਣ ਤੋਂ, ਕਿਸੇ ਨੂੰ ਘਰ ਵਾਲੀ ਦੇ ਸਾਹਮਣੇ ਬੋਤਲ ਦਾ ਟੱਪ ਖੋਲਣ ਤੋਂ, ਤੇ ਕਿਸੇ ਨੂੰ ਸਾਹਮਣੇ ਬਹਿ ਕੇ ਪੀਣ ਤੋਂ, ਕਿਸੇ ਨੂੰ ਘਰ ਵਾਲੀ ਦੇ ਕਹਿਣ ਤੇ ਕੱਪੜੇ ਧੋਣ ਵਾਲੀ ਮਸ਼ੀਨ ਤੋਂ, ਵਿੱਚੋਂ ਵਿੱਚ ਹੀ ਡਰ ਤੇ ਹੁੰਦਾ ਹੀ ਆ। ਤੇ ਆਖਰੀ ਸ਼ੇਰ ਆ ਬਾਈ ਜੀ, ਕਿਸੇ ਨੂੰ ਟੁੱਟੇ ਤੋਂ, ਕਿਸੇ ਨੂੰ ਟੱਪੇ ਤੋਂ, ਕਿਸੇ ਨੂੰ ਝੂਠੇ ਤੋਂ, ਕਿਸੇ ਨੂੰ ਸੱਚੇ ਤੋਂ, ਕਿਸੇ ਨੂੰ ਕਹਿੰਦਾ ਪੁੱਛੇ ਤੋਂ, ਤੇ ਕਿਸੇ ਨੂੰ ਦੱਫੇ ਤੋਂ, ਤੇ ਕਿਸੇ ਨੂੰ ਹੋਟੀ ਤੋਂ, ਤੇ ਕਿਸੇ ਨੂੰ ਵੋਟੀ ਤੋਂ। ਬਾਈ ਜੀ ਡਰ ਤੇ ਹੁੰਦਾ ਹੀ ਆ, ਡਰ ਤੇ ਹੁੰਦਾ ਹੀ ਆ, ਇਹ ਮੰਨੇ ਜਾਏ ਕਿ ਨਾ ਮੰਨੇ ਦੇ ਡਰ ਦੇ ਵਿੱਚੋਂ ਵਿੱਚ ਅੰਦਰ ਖਾਤੇ ਨਾ, ਜਿਹੜੇ ਕੋਈ ਨਾ ਕੋਈ ਡਰ ਤਾਂ ਹੁੰਦਾ। ਇਧਰਲੇ ਮੁਲਕਾਂ ਦੀ ਵੀ ਅਸੀਂ ਗੱਲ ਕਰ ਲਈਏ, ਜਿੰਨੇ ਮਰਜ਼ੀ ਸੌਖੇ ਹੈਗੇ ਆ, ਫਿਰ ਵੀ ਕੋਈ ਨਾ ਕੋਈ ਡਰ ਦਿਮਾਗ ਦੇ ਵਿੱਚ ਬੈਠਾ ਹੁੰਦਾ।
ਤੇ ਮਾਫ ਕਰਨਾ, ਤੁਸੀਂ ਦੱਸ ਦਿਓ ਤੁਹਾਡੇ ਕਿਹੜਾ ਡਰ ਰਹਿੰਦਾ ਦਿਮਾਗ 'ਚ? ਦੇਖੋ ਡਰ ਤੇ ਹਰ ਵੇਲੇ ਡਰ ਹੋਣਾ, ਇੱਕ ਦੱਸਣਾ ਤੇ ਇਦਾਂ ਔਖਾ ਹਨਾ ਵੀ ਹੁਣ ਪਤਾ ਨੀ ਕਿੱਦਾਂ ਆ ਵੀ ਡਰ ਦਾ ਮਤਲਬ ਕਿਸੇ ਨਾ ਕਿਸੇ ਚੀਜ਼ ਦਾ ਤਾਂ ਹੁੰਦਾ ਹੀ ਆ। ਮੈਂ ਕਿਹੜਾ ਅਸਮਾਨੋਂ ਡਿੱਗਿਆ ਆ? ਨਹੀਂ ਸਾਰੇ ਆਪਾਂ ਇਸੇ ਡਰ ਦੀ ਹਾਂ ਚੀਜ਼, ਕੋਈ ਹੋਰ ਚੀਜ਼ ਆ? ਵੈਸੇ ਮੈਂ ਜਿਹੜਾ ਸਿੱਧੇ ਲਫ਼ਜ਼ਾਂ 'ਚ ਪੁੱਛਣਾ ਚਾਹੁੰਦਾ ਸੀ ਵੀ ਕਿੰਨੇ ਕੁ ਪਰਸੈਂਟ ਲੋਕ ਹੋਣਗੇ ਜਿਹੜੇ ਘਰ ਵਾਲੀ ਤੋਂ ਨਹੀਂ ਡਰਦੇ ਹੋਣਗੇ, ਮਤਲਬ ਟੋਟਲ ਪੰਜਾਬੀਆਂ ਦੀ ਗੱਲ ਕਰੀਏ ਜੀ। ਦੇਖੋ ਵੀ ਇਹ ਤੇ ਕਹਿੰਦੇ ਵਾਹ ਪਿਆ ਜਾਣੇ ਜਾਂ ਰਾਹ ਪਿਆ ਜਾਣੇ ਹਨਾ, ਇਹ ਇੱਦਾਂ ਹੁਣ ਕਿੱਦਾਂ ਬੰਦਾ ਦੱਸ ਸਕਦਾ ਵੀ ਕਿੰਨੇ ਪਰਸੈਂਟ ਹੈ? ਸਾਡਾ ਉਹ ਕੈਸਟ ਦੇ ਵਿੱਚ ਆਇਆ ਸੀ ਵੀ ਮੈਂ ਆਪਣੀ ਘਰ ਵਾਲੀ ਦਾ ਮਤਲਬ ਸਤਿਕਾਰ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਮੈਂ ਉਹ ਤੋਂ ਡਰਦਾ। ਠੀਕ ਹੈ, ਮੈਂ ਘਰ ਦੇ ਭਾਂਡੇ ਵੀ ਧੋਣਾ, ਮੈਂ ਕੱਪੜੇ ਵੀ ਧੋਣਾ, ਮੈਂ ਇਹ ਵੀ ਕਰਦਾ ਉਹ ਵੀ ਕਰਦਾ, ਮੈਂ ਆਰ ਕਰਦਾ ਪਰ ਮੈਂ ਘਰ ਵਾਲੀ ਦਾ ਸਤਿਕਾਰ ਕਰਦਾ, ਇਹਦਾ ਮਤਲਬ ਮੈਂ ਇਹ ਨਹੀਂ ਕਿ ਮੈਂ ਉਹ ਤੋਂ ਡਰਦਾ। ਇੱਕ ਤੁਸੀਂ ਚੁਟਕਲਾ, ਹਾਂਜੀ ਇੱਕ ਚੁਟਕਲਾ ਸੁਣਿਆ ਸੀ ਨਾ, ਇੱਕ ਰਾਜੇ ਨੇ ਕਹਿੰਦੇ ਵੀ ਨਾਮ ਰੱਖ ਦਿੱਤਾ ਵੀ ਜਿਹੜਾ ਬੰਦਾ ਆਪਣੀ ਘਰਵਾਲੀ ਤੋਂ ਨੀ ਡਰਦਾ ਨਾ ਤੇ ਉਹਨੂੰ ਮੈਂ ਘੋੜਾ ਦਊਂਗਾ। ਤੇ ਉਹ ਉਹਨੇ ਉੱਥੇ ਬੰਦਿਆਂ ਨੂੰ ਪੁੱਛਿਆ ਵੀ ਆਪਣੇ ਦਰਬਾਰ ਦੇ ਕਿਹੜੇ, ਸਾਰੇ ਕਹਿੰਦੇ ਡਰਦੇ, ਚੱਕ ਬੋਲਿਆ ਮੈਂ ਨੀ ਕਹਿੰਦਾ ਡਰਦਾ। ਉਹ ਰਾਜਾ ਕਹਿੰਦਾ ਬੱਲੇ ਲੈ ਚੱਕ ਕਹਿੰਦਾ ਘੋੜਾ, ਕਹਿੰਦਾ ਕਾਲੇ ਰੰਗ ਦਾ ਘੋੜਾ ਲੱਲਾ, ਕਹਿੰਦਾ ਇੱਕ ਮਿੰਟ ਰੁਕ ਜਾਓ ਮੈਂ ਘਰ ਆਈ ਨੂੰ ਪੁੱਛ ਕੇ ਉਹਨੇ ਚਿੱਟਾ ਲੈਣਾ ਕਾਲ ਰੱਖਦੇ ਇੱਥੇ ਘੋੜਾ ਹੈ। ਨਹੀਂ ਚਲੋ ਇੱਕ ਤਾਂ ਦਵਿੰਦਰ ਜੋਕ ਬਣੇ ਨੇ ਚਲੋ ਘਰਵਾਲੀ ਤੋਂ ਡਰਨ ਦੇ ਜਾਂ ਕਿਸੇ ਤਰ੍ਹਾਂ ਦੀ ਗੱਲਬਾਤ ਜਿਹੜੀ ਹੈਗੀ ਹੈ, ਪਰ ਇੱਕ ਇਹ ਚਲੋ ਅਲੱਗ ਚੀਜ਼ ਦਾ ਟਰੈਕ ਹੈਗਾ। ਪਰ ਊਂ ਜਿਵੇਂ ਪਹਿਲਾਂ ਡਰ ਹੁੰਦਾ ਸੀਗਾ ਨਿਆਣਿਆਂ ਦਾ ਡਰ ਰਹਿਣਾ, ਹੁਣ ਪੰਜਾਬ ਦੀ ਗੱਲ ਕਰੀਏ ਤਾਂ ਹਰ ਮਾਂ ਬਾਪ ਦੇ ਦਿਲ ਦੇ ਵਿੱਚ ਇਹੀ ਡਰ ਹੋਣਾ ਵੀ ਨਿਆਣਾ ਕਿਤੇ ਨਸ਼ਿਆਂ ਨੁਸ਼ਿਆਂ 'ਚ ਨਾ ਪੈ ਦੇ, ਵੀ ਇੰਨਾ ਬੁਰਾ ਹਾਲ ਹੈਗਾ ਵਾ। ਇੱਧਰਲੇ ਮੁਲਕਾਂ 'ਚ ਵੀ, ਇੱਧਰਲੇ ਮੁਲਕਾਂ 'ਚ ਵੀ ਇਹੀ ਹੈ, ਪੰਜਾਬੀਆਂ ਦੇ ਨਿਆਣੇ ਜਿਹੜੇ ਆਪਣੇ ਪੜ੍ਹਦੇ ਨੇ ਸਕੂਲਾਂ ਦੇ ਵਿੱਚ, ਔਰ ਕੋਈ ਪਤਾ ਨਹੀਂ ਉੱਥੇ ਕਿਹੜੀ ਕਿਹੜੀ ਕਮਿਊਨਿਟੀ ਦੇ ਲੋਕ ਆ ਤਾਂ ਕੀ ਕਰਦੇ, ਔਰ ਡਰ ਹੀ ਰਹਿੰਦਾ। ਬਹੁਤ ਸਾਰੇ ਕੇਸ ਮੈਂ ਇਹੋ ਜਿਹੇ ਦੇਖੇ ਵੀ ਬੱਚਿਆਂ ਨੂੰ ਮਾੜਾ ਜਿਹਾ ਧਿਆਨ ਨਹੀਂ ਦਿੱਤਾ, ਕਰਦੇ ਨਹੀਂ ਡਰੇ, ਤਾਂ ਉਹ ਕਿਤੇ ਦੀ ਕਿਤੇ ਗੱਲ ਪਹੁੰਚ ਗਈ ਉਹ ਮੁੜ ਕੇ ਮਤਲਬ। ਇਹ ਡਰ ਭਾਜੀ ਬਿਲਕੁਲ ਸੱਚਾ ਵੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਡਰ ਬਿਲਕੁਲ ਸੱਚਾ ਹੈ। ਔਰ ਮੈਂ ਕਹਿੰਦਾ ਕਿ ਇਹੋ ਜਿਹੀ ਚੀਜ਼ ਤੋਂ ਜਿਹੜਾ ਡਰਨਾ ਵੀ ਚਾਹੀਦਾ, ਇਹ ਜੇ ਤੁਸੀਂ ਡਰੋਗੇ ਤਾਂ ਤੁਸੀਂ ਅਵੇਅਰ ਵੀ ਹੋਵੋਗੇ, ਹਮੇਸ਼ਾ ਨਿਗਾਹ ਰੱਖਣੀ ਚਾਹੀਦੀ ਵੀ ਕੀ ਹੋ ਰਿਹਾ ਕਿੱਥੇ, ਇਹੋ ਜਿਹਾ ਡਰ ਦਿਲ ਦੇ ਵਿੱਚ ਰੱਖ ਕੇ ਹੀ ਤੁਹਾਨੂੰ ਗਾਂਹ ਵਧਣਾ ਚਾਹੀਦਾ ਵੀ ਤੁਸੀਂ ਪ੍ਰਪੇਅਰ ਹੋਵੋਗੇ ਫਿਰ ਬਚ ਸਕਦੇ ਆ। ਫਿਰ ਕੈਨੇਡਾ ਦੇ ਵਿੱਚ ਆਪਾਂ ਆਮ ਹੀ ਖਬਰਾਂ ਪੜ੍ਹੀ ਦੀਆਂ ਅਖਬਾਰਾਂ ਦੇ ਵਿੱਚ ਨਾ, ਹਰ ਦੂਜੇ ਤੀਜੇ ਦਿਨ ਫੇਸਬੁੱਕ ਤੇ ਪਾਈ ਹੁੰਦੀ ਕਿਸੇ ਨੇ ਵਟਸਐਪ ਤੇ ਮੈਸੇਜ ਆਉਂਦੇ। ਸੋ ਨਹੀਂ ਉੱਥੇ ਜਿਵੇਂ ਡਰ ਹੈਗੇ ਨੇ ਉਹ ਮੇਰੇ ਖਿਆਲ ਇੱਥੇ ਹੈ ਨਹੀਂ, ਜਿਵੇਂ ਟ੍ਰੈਫਿਕ ਦਾ ਬਹੁਤ ਜ਼ਿਆਦਾ ਡਰ ਰਹਿੰਦਾ, ਕੋਈ ਬੰਦਾ ਸਿਕਿਓਰ ਨਹੀਂ ਹੈਗਾ, ਜਾਂ ਫਿਰ ਹੋਸਪਿਟਲ ਚਲ ਜਾਓ ਉੱਥੇ ਦਵਿੰਦਰ ਮਾੜਾ ਹੋਲਡ ਰੱਖਿਓ, ਉੱਥੇ ਬਹੁਤ ਡਰ ਰਹਿੰਦਾ। ਜਾਂ ਫਿਰ ਗੱਲ ਕਰ ਲਈਏ ਅਸੀਂ ਤੇ ਕੁਛ ਵੀ ਕੋਈ ਵੀ ਦੇਖ ਲਈਏ ਉੱਥੋਂ ਦੀ ਗੱਲ, ਉਹ ਸਾਰਾ ਡਰ ਰਹਿੰਦਾ। ਕਾਲਾਂ ਬਹੁਤ ਸਾਰੀਆਂ ਹੈਗੀਆਂ ਸੀ ਇਸ ਕਰਕੇ ਮੈਂ ਕਿਹਾ ਹੋਲਡ ਕਰ ਦੇਵਾਂ। ਹਾਂਜੀ ਦਵਿੰਦਰ ਜੀ, ਆਪਾਂ ਮੇਰੇ ਖਿਆਲ ਤੁਸੀਂ ਬਿਜ਼ੀ ਹੋਣੇ ਆ। ਅੱਛਾ ਇਹ ਜਿਹੜਾ AB5 ਦਾ ਡਰ ਹੈ, ਇਹ ਮੈਂ ਜ਼ਰੂਰ ਥੋੜ੍ਹੇ ਸਾਡੇ ਦਰਸ਼ਕਾਂ ਨੂੰ ਕਲੀਅਰ ਕਰਨੀ ਚਾਹੁੰਦਾ ਗੱਲ ਕਿ AB5 ਜਿਹੜਾ ਇਹ ਕੀ ਹੈਗਾ, AB5 ਦਾ ਡਰ ਇੰਨਾ ਕਿਉਂ ਬੈਠਾ ਹੋਇਆ? ਸਾਡੇ ਬਹੁਤ ਸਾਰੇ ਦੋਸਤ ਮਿੱਤਰ ਹੈਗੇ ਨੇ ਜਿਹੜੇ ਗੱਲ ਕਰਦੇ ਨੇ। AB5 ਅਸੈਂਬਲੀ ਬਿੱਲ ਹੈਗਾ, ਕੈਲੀਫੋਰਨੀਆ ਅਸੈਂਬਲੀ ਬਿੱਲ 5। ਹਾਂਜੀ ਹਾਂਜੀ, ਇਹ ਭਾਜੀ ਜਿਹੜੇ ਜਿੱਦਾਂ ਇਹ ਸ਼ੁਰੂ ਤੋਂ ਹੋਇਆ ਸੀ, ਜਿੱਦਾਂ ਵੀ ਆਪਣੇ ਜ਼ਿਆਦਾ ਜਿਹੜਾ ਸ਼ੁਰੂ ਦਾ ਖਲਾਰਾ ਪੈਣ ਦਾ ਕਾਰਨ ਸੀਗਾ, ਜਿੱਦਾਂ ਵੀ ਉਬਰ ਤੇ ਲੈਫਟ ਜਦੋਂ ਆਈ ਹੈ ਨਾ, ਤੇ ਇਹਨਾਂ ਨੇ ਆਪਣੇ ਡਰਾਈਵਰਾਂ ਨੂੰ ਮਤਲਬ ਕਿ ਫੁੱਲ ਟਾਈਮ ਯੂਜ਼ ਕੀਤਾ, ਹੁਣ ਵੀ ਕਰ ਰਹੇ ਆ, ਜੇ ਥੋੜਾ ਟਾਈਮ ਕਰਦੇ ਪੈਸੇ ਨਹੀਂ ਬਣਦੇ, ਤੇ ਉਹਨਾਂ ਨੂੰ ਬਾਅਦ ਵਿੱਚ ਕੋਈ ਸਹੂਲਤ ਨਹੀਂ, ਜਿਹੜਾ W2 ਦੇ ਨਾਲ ਸਾਰੇ ਬੈਨੀਫਿਟ ਦੇਣੇ ਪੈਂਦੇ ਸੀ ਨਾ, ਉਹਨਾਂ ਨੂੰ ਬਾਅਦ 1099 ਦੇ ਦਿੰਦੇ ਸੀਗੇ ਤੇ ਆਹ ਤੁਹਾਨੂੰ ਇੰਨੇ ਪੈਸੇ ਦਿੱਤੇ ਆ, ਆਪੇ ਟੈਕਸ ਭਰੋ। ਤੇ ਉਹ ਜਿਹੜਾ ਫਿਰ ਇਹ ਗਵਰਨਮੈਂਟ ਨੇ ਕੰਟਰੋਲ ਕਰਨ ਲਈ ਵਾਸਤੇ ਉਹਦੇ ਵਿੱਚੇ ਫਿਰ ਸਾਰੇ ਵਿੱਚੇ ਹੀ ਆ ਗਿਆ, ਵਿੱਚੇ ਟਰੱਕ ਡਰਾਈਵਰ ਵੀ ਆ ਗਏ ਤੇ ਵਿੱਚੇ ਹੀ ਜਿਹੜੇ ਉਹ ਦੂਜੇ ਡਰਾਈਵਰ ਤੇ ਆਉਣੇ ਸੀ ਟੈਕਸੀਆਂ ਵਾਲੇ ਜਾਂ ਇਹ ਜੇ ਉਬਰ ਵਾਲੇ, ਵਿੱਚੇ ਵਕੀਲ ਆ ਗਏ, ਵਿੱਚੇ ਡਾਕਟਰ ਆ ਗਏ, ਵਿੱਚੇ ਅਖਬਾਰਾਂ ਵਾਲੇ ਆ ਗਏ, ਸਾਰੇ ਮਤਲਬ ਜਿਹਨਾਂ ਨੇ ਵੀ ਬੰਦੇ ਗਾਹ ਰੱਖੇ ਆ। ਈਵਨ ਆਪਣੇ ਆਪਣੀ ਕਮਿਊਨਿਟੀ ਨੂੰ ਦੱਸਣਾ ਜ਼ਰੂਰੀ ਹੈ, ਜੇ ਆਪਣੇ ਗ੍ਰੰਥੀ ਸਿੰਘ ਸੁਣਦੇ ਹੋਣਗੇ ਉਹਨਾਂ ਨੂੰ ਵੀ ਹੁਣ ਉਹ 1099 ਨਹੀਂ ਜਾਂ ਕੈਸ਼ ਨਹੀਂ ਦੇ ਸਕਦੇ, ਬਸ W2 ਦੇ ਨਾਲ ਬੈਨੀਫਿਟ ਦੇਣੇ ਪੈਣਗੇ ਜੋ ਇੰਨੇ ਕੁ ਘੰਟੇ ਕੰਮ ਕਰਾਉਂਦੇ ਹੈ ਨਾ, ਸਾਰਾ ਕੁਝ ਜਿਹੜਾ ਮਤਲਬ ਕਿ ਆ ਗਿਆ ਆ। ਬਹੁਤ ਮਿਹਰਬਾਨੀ ਦਵਿੰਦਰ, ਤੁਹਾਡੀ ਬਹੁਤ ਮਿਹਰਬਾਨੀ, ਥੈਂਕ ਯੂ ਜੀ, ਥੈਂਕ ਯੂ। ਕਾਲਾਂ ਦਾ ਸਿਲਸਿਲਾ ਤਾਂ ਫਟਾਫਟ ਕਾਫੀ ਜ਼ੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਗਿਆ। ਸੋ ਗੱਲਬਾਤ ਜਿਹੜੀ ਹੈ, ਡਰ ਜ਼ਰੂਰ ਕਿਸੇ ਨਾ ਕਿਸੇ ਤਰੀਕੇ ਦਾ ਦਿਮਾਗ ਦੇ ਵਿੱਚ ਹੁੰਦਾ ਹੈ। ਫੋਬੀਆ ਵੀ ਇੱਕ ਅਸੀਂ ਕਹਿ ਦਿੰਦੇ, ਫੋਬੀਆ ਦਿਮਾਗ 'ਚ ਬੈਠ ਜਾਂਦੀ ਗੱਲ ਤਾਂ ਉਹਨੂੰ ਨਿਕਲਣੀ ਬਹੁਤ ਔਖੀ ਹੁੰਦੀ ਹੈ। ਡਰ ਕਿਸੇ ਚੀਜ਼ ਦਾ ਵੈਸੇ ਹੀ ਬੈਠ ਜਾਂਦਾ, ਕਿਸੇ ਨੂੰ ਹਨੇਰੇ ਤੋਂ ਡਰ ਲੱਗਦਾ ਤਾਂ ਉਹ ਜਿੰਨਾ ਮਰਜ਼ੀ ਜ਼ੋਰ ਲਾ ਲਓ ਹਨੇਰੇ 'ਚ ਕੱਖ ਨਹੀਂ ਹੁੰਦਾ ਭਰਾ, ਉਹਦਾ ਡਰ ਉਹ ਬੈਠਾ ਹੁੰਦਾ। ਕੋਈ ਐਸਾ ਡਰ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਬੈਠਾ ਹੋਵੇ ਸ਼ੁਰੂ ਤੋਂ, ਜਾਂ ਇੰਡੀਆ ਦੇ ਵਿੱਚ ਜਦੋਂ ਸੀਗੇ, ਪੰਜਾਬ ਦੇ ਵਿੱਚ ਸੀਗੇ, ਕਿਤੇ ਵੀ ਇੰਡੀਆ ਸੀਗੇ ਜਾਂ ਪਾਕਿਸਤਾਨ ਦੇ ਵਿੱਚ ਸੀਗੇ, ਤਾਂ ਉੱਥੇ ਕੋਈ ਡਰ ਇਹੋ ਜਿਹਾ ਬੈਠਾ ਹੋਵੇ ਜ਼ਿਆਦਾ, ਤਾਂ ਉਹਨੂੰ ਕਿਵੇਂ ਕੱਢਿਆ, ਕੋਈ ਵੀ ਡਰ ਜਿਹੜਾ ਦਿਮਾਗ 'ਚ ਬੈਠਾ ਉਹਨੂੰ ਕਿਵੇਂ ਕੱਢਿਆ ਜਾ ਸਕਦਾ, ਜਾਂ ਇੱਧਰਲੇ ਮੁਲਕਾਂ ਦੇ ਵਿੱਚ ਕਿਹੜੇ ਡਰ ਸਾਡੇ ਦਿਮਾਗ ਦੇ ਵਿੱਚ ਬੈਠੇ ਨੇ, ਜਾਂ ਕਿਹੜੀਆਂ ਚੀਜ਼ਾਂ ਸਾਨੂੰ ਡਰ ਰਹਿੰਦਾ, ਉਹ ਅੱਜ ਗੱਲਬਾਤ ਕਰਨੀ ਹੈ। ਡਰ ਦਾ ਮੈਸੇਜ ਵੀ ਸ਼ਾਇਦ ਮੇਰੇ ਦਿਮਾਗ ਦੇ ਵਿੱਚ ਆ ਗਿਆ, ਮੈਂ ਕਿਹਾ ਵੀ ਗੱਲਬਾਤ ਕਰਨੀ ਚਾਹੀਦੀ। ਡਰ ਇੱਕ ਲਫ਼ਜ਼ ਹੀ ਐਸਾ ਡਰ ਹੈਗਾ, ਔਰ ਅਕਸਰ ਆਪਾਂ ਕਿਸੇ ਨੂੰ ਕਹੀ
ਉੱਚੀ ਨੀਵੀਂ ਗੱਲ ਕਰਦਾ, ਉਹ ਰੱਬ ਕੋ ਡਰ ਭਰਾ, ਰੱਬ ਕੋ ਡਰ। ਪਰ ਹੁਣ ਇਹ ਹੋ ਗਿਆ ਵੀ ਰੱਬ ਕੋ ਅਸੀਂ ਡਰਨ ਨੂੰ ਹਟ ਗਏ ਜੀ, ਤਾਂ ਡਰਨਾ ਚਾਹੀਦਾ, ਬਾਕੀ ਐਰੇ ਗੈਰੇ ਕੋ ਡਰੀ ਜਾਂਦੇ ਹਾਂ ਇੱਧਰ ਉੱਧਰੋਂ। ਸੋ ਇਸ ਡਰ ਲਫ਼ਜ਼ ਬਾਰੇ ਤੁਹਾਡੇ ਕੀ ਵਿਚਾਰ ਨੇ? ਨੰਬਰ ਸਕਰੀਨ 'ਤੇ ਆ ਰਿਹਾ ਹੋਏਗਾ, ਗੱਲਬਾਤ ਆਪਾਂ ਕਰਾਂਗੇ ਬ੍ਰੇਕ ਤੋਂ ਬਾਅਦ। ਸੋ ਦੇਖਦੇ ਰਹੋ ਜਸ ਪੰਜਾਬੀ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਹਾਜ਼ਰ ਹਾਂ ਜੀ, ਅਤੇ ਗੱਲਬਾਤ ਚੱਲ ਰਹੀ ਹੈ ਡਰ ਬਾਰੇ, ਬਹੁਤ ਸਾਰੀਆਂ ਕਾਲਾਂ ਆਈਆਂ ਹੋਈਆਂ ਨੇ, ਫਟਾਫਟ ਕਾਲਾਂ ਵਾਲੇ ਪਾਸੇ ਚੱਲਦੇ ਹਾਂ। ਜਾਣਦੇ ਹਾਂ ਤੁਹਾਡੇ ਵਿਚਾਰ ਕੀ ਨੇ, ਜਾਂ ਕੀ ਕੋਈ ਡਰ ਐਸਾ ਬੈਠਾ ਹੋਇਆ ਕਿਸੇ ਦੇ ਦਿਮਾਗ 'ਚ, ਚਾਹੇ ਤੁਹਾਡਾ ਕੋਈ ਰਿਸ਼ਤੇਦਾਰ ਦੋਸਤ ਮਿੱਤਰ ਹੈਗਾ, ਕੀ ਕੋਈ ਐਸਾ ਡਰ ਹੈ ਜਿਹੜਾ ਨਿਕਲਦਾ ਨਹੀਂ ਹੈਗਾ, ਜਾਂ ਜਿਹਨੂੰ ਕੱਢ ਸਕਦੇ ਹੈਗੇ ਆ, ਕਿਵੇਂ ਕੱਢ ਸਕਦੇ ਕੋਈ ਦਿਮਾਗ ਦੇ ਵਿੱਚ ਡਰ ਬੈਠਾ ਹੋਵੇ? ਹੈਲੋ ਹੈਲੋ ਜੀ, ਹਾਂਜੀ ਹਾਂਜੀ, ਸੁਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜਗਦਾਰ ਵੀਰੇ, ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਵੈਸੇ ਤਾਂ ਕਹਿੰਦੇ ਜੇ ਟਰੱਕਾਂ ਦੀ ਗੱਲ ਕਰੀਏ, ਤੇ ਟਰੱਕ ਜਿਹੜੇ ਲਾਉਂਦੇ ਨੇ ਇਧਰ ਮੁੰਡੇ, ਵੀ ਪਹਿਲਾਂ ਲੌਂਗ ਤੇ 6 ਮਹੀਨੇ ਲੈ ਲੈਂਦੇ, ਡਰ ਚੱਕਿਆ ਜਾਂਦਾ ਪੁਲਿਸ ਵਾਲਿਆਂ ਦਾ, ਹੈਗਾ ਇਦਾਂ? ਹਾਂਜੀ, ਇਹ ਤਾਂ ਨਹੀਂ, ਡਰ ਤਾਂ ਇੱਥੇ ਹਰ ਵੇਲੇ ਕੋਈ ਨਾ ਕੋਈ ਜੱਗੀ ਵੀਰੇ, ਜ਼ਿੰਦਗੀ ਆ, ਜਦੋਂ ਬੰਦਾ ਸੰਸਾਨ ਜਾਮੇ 'ਚ ਡਰ ਕੋਈ ਨਾ ਕੋਈ ਰਹਿੰਦਾ ਹੀ ਆ, ਕੋਈ ਟਿਕਟ ਨਾ ਮਿਲ ਜਾਵੇ, ਕੋਈ ਉਹ ਨਾ ਹੋ ਜਾਵੇ, ਕੋਈ ਨਿਆਣੇ ਨੂੰ ਨਾ ਹੋ ਜਾਵੇ, ਕੁਛ ਨਾ ਕੁਛ ਤਾਂ ਬਣਿਆ ਰਹਿੰਦਾ ਡਰ। ਪਰ ਜੇ ਬੰਦਾ ਥੋੜ੍ਹਾ ਜਿਹਾ ਜਿਹੜੇ ਕਿਸੇ ਪਾਸੇ ਲੱਗੇ, ਉਹ ਡਰ ਜਿਹੜਾ ਘਾਟ ਦੇ ਲੱਗ ਕੇ ਹਟ ਜਾਂਦਾ, ਕਈਆਂ ਦੇ ਫਿਰ ਉਹ ਲਾ ਕੇ ਬਹਿ ਜਾਂਦੇ, ਉਹ ਮਾੜਾ ਜਿਹੜਾ ਲਾ ਕੇ ਬਹਿ ਜਾਂਦੇ। ਕੋਈ ਤੁਹਾਡੇ ਨਾਲ ਕਦੇ ਹੋਇਆ, ਕਦੇ ਲੱਗਿਆ ਇੱਦਾਂ ਵੀ ਕਿਤੇ ਆਹ ਨਾ ਹੋ ਜਾਵੇ? ਵੈਸੇ ਤਾਂ ਕਹਿੰਦੇ ਵੀ ਜਿਹੜੇ ਬੰਦੇ ਪਰਮਾਤਮਾ ਦੇ ਲੜ ਲੱਗੇ ਆ, ਉਹਨਾਂ ਨੂੰ ਇਹ ਸੋਚ ਘੱਟ ਜਾਂਦੀ ਹੈ ਵੀ ਯਾਰ ਆਹ ਨਾ ਹੋ ਜਾਵੇ, ਆਹ ਹੋ ਗਿਆ ਤਾਂ ਆਹ ਕਿਵੇਂ ਹੋਊ, ਜੇ ਆਹ ਹੋ ਗਿਆ ਤਾਂ ਜੇ ਐਤਕੀ ਨਿਆਣਾ ਫੇਲ ਹੋਊਗਾ ਤਾਂ ਕੀ ਹੋਊ, ਇਹੀ ਸੋਚ ਸੋਚ ਕੇ ਨਿਆਣੇ ਇਹ ਸੋਚ ਸੋਚ ਕੇ ਕੁਛ ਨਾ ਕੁਛ ਕਰ ਲੈਂਦੇ ਆ ਵੀ ਮੈਂ ਫੇਲ ਹੋ ਗਿਆ ਤਾਂ ਕੀ ਹੋਊਗਾ, ਮੈਂ ਫੇਲ ਹੋ ਗਿਆ ਤਾਂ ਪਤਾ ਨਹੀਂ ਕੀ ਹੋਣਾ। ਮਤਲਬ ਇਹ ਚੀਜ਼ਾਂ ਦਾ ਕੀ ਹੱਲ? ਇਹਨਾਂ ਦਾ ਹੱਲ ਬਸ ਇਹੀ ਆ ਵੀ ਜੇ ਤਾਂ ਬੰਦਾ ਹੁਣ, ਅਸੀਂ ਇਹ ਨੀ ਕਹਿੰਦੇ ਵੀ ਅਸੀਂ ਬਹੁਤ ਪਰਮਾਤਮਾ ਸਾਨੂੰ ਵੀ ਇਹ ਡਰ ਲੱਗੇ ਰਹਿੰਦੇ ਆ, ਪਰ ਜਦੋਂ ਤੁਸੀਂ ਕਿਸੇ ਬਾਣੀ ਵੱਲ ਜਾਂ ਹੋਰ ਲੱਗੇ ਰਹਿੰਦੇ ਆ, ਤੁਰ ਕੇ ਇਹ ਲੱਗ ਕੇ ਡਰ ਹਟ ਜਾਂਦੇ ਆ, ਜਿਹੜਾ ਫਿਰ ਨਹੀਂ ਕੋਈ ਤਾਂ ਬਾਜ਼ ਵੇਲੇ ਜਿਹੜਾ ਲੈ ਕੇ ਬਹਿ ਜਾਂਦਾ ਡਰ, ਉਹ ਫਿਰ ਖਰਾਬ ਕਰਦਾ, ਉਹ ਫਿਰ ਬੰਦਾ ਡਿਪਰੈਸ਼ਨ ਚਲੇ ਜਾਂਦਾ, ਉਹ ਡਰ ਉਹਨੂੰ ਖਾਈ ਜਾਂਦੇ ਵੱਢ ਵੱਢ ਕੇ, ਕੁਛ ਦਾ ਕੁਛ, ਕੁਛ ਦਾ ਕੁਛ, ਕੁਛ ਦਾ ਕੁਛ। ਆਹ ਆਪਾਂ ਜਿਹੜੇ ਪੰਜਾਬ ਚ ਜਿਹੜਾ, ਹਾਂਜੀ, ਜਿਹੜਾ ਪੰਜਾਬ ਚ ਵੱਧ ਇਸ ਵੇਲੇ ਸਭ ਤੋਂ ਵੱਧ ਡਰ ਮਾਪਿਆਂ ਨੂੰ ਲੱਗਦਾ ਜਵਾਨ ਬੱਚਿਆਂ ਦਾ, ਉਹ ਹੈਗਾ ਜੀ, ਕਹਿੰਦੇ ਹਨ ਨਸ਼ਾ ਮੁਕਤ ਪੰਜਾਬ ਹੈ ਕਰ ਦੇਣਾ, ਲੀਡਰ ਅਖਬਾਰਾਂ ਚ ਬਿਆਨ ਖੂਬ ਲਵਾਉਣ ਬੀਬਾ, ਰੋਜ਼ ਰੈਲੀਆਂ ਚ ਇਹੀ ਹੋਕਾ ਏ, ਪਰ ਰੈਲੀਆਂ ਚ ਆਉਣ ਵਾਲਿਆਂ ਨੂੰ ਖੁਦ ਵਰਤਾਉਣ ਬੀਬਾ, ਪੈਗ ਲਾ ਕੇ ਜਾਂ ਗੋਲਾ ਖਾ ਕੇ ਚੜ੍ਹਨ ਸਟੇਜ ਉੱਤੇ, ਪੁਲਿਸ ਵਾਲੇ ਵੀ ਇਹਨਾਂ ਨੂੰ ਹੱਥ ਨਾ ਪਾਉਣ ਬੀਬਾ, ਕਹਿਣਾ ਕੁਝ ਕਰਨਾ ਕੁਝ, ਲੀਡਰਾਂ ਦੀ ਫਿਤਰਤ ਹੁੰਦੀ ਸਵੇਰੇ ਹੋਰ ਸ਼ਾਮੀ ਹੋਰ ਰੰਗ ਦਿਖਾਉਣ ਬੀਬਾ, ਨਸ਼ੇ ਵੇਚਦਾ ਜੇ ਕੋਈ ਬਲੈਕੀਆ ਪੁਲਿਸ ਕੋਲ ਫਸ ਜਾਵੇ, ਝੱਟ ਹੀ ਫੋਨ ਕਰ ਖੁਦ ਹੀ ਉਹਨੂੰ ਛਡਾਉਣ ਬੀਬਾ, ਨਸ਼ੇ ਵੇਚਣ ਦੇ ਹੱਥ ਵੱਡੇ ਵੱਡੇ ਲੀਡਰਾਂ ਦਾ, ਪੁਲਿਸ ਵਾਲੇ ਵੀ ਡਰਦੇ ਹੱਥ ਕਿਵੇਂ ਪਾਉਣ ਬੀਬਾ, ਨਾਲੇ ਨਸ਼ਿਆਂ ਵਿਰੁੱਧ ਨਿੱਤ ਲਾਈ ਜਾਂਦੇ ਪਰ ਵੋਟਾਂ ਸਮੇਂ ਫੁੱਲ ਮੁਕੁੱਲੇ ਨਸ਼ੇ ਖੁਦ ਵਰਤਾਉਣ ਬੀਬਾ, ਨਸ਼ਿਆਂ ਦੇ ਬਾਲੇ ਹੋਏ ਸਿਵੇ ਘਰ ਘਰ ਨਜ਼ਰ ਆਉਂਦੇ, ਨਸ਼ਿਆਂ ਦੇ ਬਾਲੇ ਹੋਏ ਸਿਵੇ ਘਰ ਘਰ ਨਜ਼ਰ ਆਉਂਦੇ, ਬਲਦੀ ਤੇ ਤੇਰੀ ਟਰੋੜ ਪਾਉਣ ਬੀਬਾ, ਨੌਜਵਾਨੀ ਦੇਸ਼ ਦੀ ਨਸ਼ਿਆਂ ਦੇ ਵਿੱਚ ਪਈ ਡੁੱਬੀ, ਮੇਰਾ ਦੇਸ਼ ਦਾ ਆਗੂ ਹੀ ਲੱਗੇ ਨੇ ਡਬੋਣ ਬੀਬਾ, ਸਾਰੇ ਲੀਡਰ ਚੱਟੇ ਬੱਟੇ ਹਨ ਇੱਕੋ ਹੀ ਥਾਲੀ ਦੇ, ਪਾਰਟੀ ਕਿਸੇ ਦਾ ਵੀ ਟੱਪਾ ਭਾਵੇਂ ਲਗਾਉਣ ਬੀਬਾ, ਨਪਾਕ ਗੱਠਜੋੜ ਹੈ ਸਾਧਾਂ ਗੁੰਡਿਆਂ ਤੇ ਲੀਡਰਾਂ ਦਾ, ਨਪਾਕ ਗੱਠਜੋੜ ਹੈ ਸਾਧਾਂ ਗੁੰਡਿਆਂ ਤੇ ਲੀਡਰਾਂ ਦਾ, ਕਰਤੂਤੀ ਠੱਗ ਭੇਖ ਮੁਰਮਣਾਂ ਦੇ ਬਣਾਉਣ ਬੀਬਾ, ਸੁਰਿੰਦਰ ਸਿੰਘ ਆ ਢਹੇ ਚੜ ਗਿਆ ਜੇ ਇਹਨਾਂ ਦੇ, ਕਿਤੇ ਦਾ ਨਹੀਂ ਰਹਿਣਾ ਐਸਾ ਕੂੰਜੇ ਲਾਉਣ ਬੀਬਾ, ਸੁਰਿੰਦਰ ਸਿੰਘ ਆ ਜੇ ਚੜ ਗਿਆ ਢਹੇ ਇਹਨਾਂ ਦੇ, ਕਿਤੇ ਦਾ ਨਹੀਂ ਰਹਿਣਾ ਐਸਾ ਕੂੰਜੇ ਲਾਉਣ ਬੀਬਾ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹੈਲੋ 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 ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਜੱਗੀ ਜੀ, ਲੱਖ ਲੱਖ ਵਧਾਈਆਂ ਤੁਹਾਨੂੰ ਨਵੇਂ ਸਾਲ ਦੀਆਂ ਜੀ, ਬਹੁਤ, ਔਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਦੀਆਂ ਜੀ, ਤੇ ਅੱਜ ਦੇ ਮੁੱਦੇ ਵਿੱਚ ਆਪ ਜਸ ਟੀਵੀ ਨੂੰ ਲੱਖ ਲੱਖ ਵਧਾਈਆਂ ਜੀ, ਮਿਹਰਬਾਨੀ, ਕਿ ਜਸ ਟੀਵੀ ਦੇ ਮੇਰਾ ਮੁੱਦੇ ਪ੍ਰੋਗਰਾਮ ਦੇ ਵਿੱਚ ਬੇਦੀ ਸਾਹਿਬ ਦੱਸ ਰਹੇ ਸਨ, ਲੌਂਗ ਆਈਲੈਂਡ ਦੇ ਵਿੱਚ ਤਕਰੀਬਨ 550 ਸਿੱਖ ਵੋਟਰ ਹਨ, ਲੇਕਿਨ ਵੋਟ ਪਾਉਣ ਵਿੱਚ ਸਿਰਫ 50-60 ਹੀ ਹੁੰਦੇ ਹਨ, ਇਹ ਡਰ ਦੀ ਸਭ ਤੋਂ ਵੱਡੀ ਮਿਸਾਲ ਅੱਜ ਮੈਂ ਸੁਣ ਰਿਹਾ ਸਾਂ ਜਸ ਟੀਵੀ ਤੇ। ਉਸ ਤੋਂ ਬਾਅਦ ਤੁਹਾਡੇ ਪ੍ਰੋਗਰਾਮ ਦੇ ਵਿੱਚ ਜਸ ਡਰ ਦਾ ਵੀ ਇੱਕ ਹੋਰ ਵਿਸ਼ਾ ਸਾਹਮਣੇ ਆ ਗਿਆ ਕਿ ਮੈਨੂੰ ਲਗਭਗ 22 ਸਾਲ ਹੋ ਗਏ ਹਨ ਸੈਂਸਸ ਡਿਪਾਰਟਮੈਂਟ ਦੇ ਨਾਲ ਕੰਮ ਕਰਦੇ ਹਾਂ, ਲੇਕਿਨ ਸਾਡੇ ਵੋਟਰ ਦੀਆਂ ਕੁਛ ਗਿਣਤੀਆਂ ਮੈਂ ਤੁਹਾਨੂੰ ਦੱਸ ਸਕਦਾ ਹਾਂ। ਅੱਜ ਕੱਲ ਮੈਂ ਵਾਸ਼ਿੰਗਟਨ ਸੀਐਟਲ ਵਿੱਚ ਕੈਂਟ ਵਿੱਚ ਰਹਿ ਰਿਹਾ ਹਾਂ,
ਔਰ ਉਸ ਵਿੱਚ ਤਕਰੀਬਨ ਕੈਂਟ ਦੇ ਵਿੱਚ 10-12 ਹਜ਼ਾਰ ਸਿੱਖ ਵੋਟਰ ਹਨ ਜੀ। ਲੇਕਿਨ ਅਗਰ ਕੋਈ ਵੋਟ ਲੈਣ ਵਾਸਤੇ ਖੜਾ ਹੁੰਦਾ ਹੈ ਤਾਂ ਉਸ ਨੂੰ ਸਿਰਫ 2-2.5 ਹਜ਼ਾਰ 3 ਹਜ਼ਾਰ ਵੋਟਾਂ ਪੈਂਦੀਆਂ ਹਨ। ਇਹ ਡਰ ਦੀ ਦੂਜੀ ਨਿਸ਼ਾਨੀ ਹੈ ਜੀ। ਉਸ ਤੋਂ ਬਾਅਦ ਮੈਂ ਆਪ ਜੀ ਦੇ ਸਾਹਮਣੇ ਕੁਛ ਹੋਰ ਗੱਲਾਂ ਦੱਸਣਾ ਚਾਹੁੰਦਾ ਹਾਂ ਜੀ ਕਿ ਜੀ ਸਰ 1 ਅਪ੍ਰੈਲ ਨੂੰ ਜਨਗਣਨਾ ਦੇ ਵਾਸਤੇ ਇਨਫੋਰਮੇਸ਼ਨ ਆਉਣੀ ਸ਼ੁਰੂ ਹੋ ਚੁੱਕੀ ਹੈ ਜੀ। ਉਸ ਇਨਫੋਰਮੇਸ਼ਨ ਦੇ ਵਿੱਚ ਹਰ ਇੱਕ ਇਨਸਾਨ ਨੂੰ ਇਹ ਬੇਨਤੀ ਕਰਾਂਗਾ, ਹਰ ਗੁਰਦੁਆਰੇ ਦੇ ਪ੍ਰਬੰਧਕ ਖਾਸ ਕਰ ਪ੍ਰਧਾਨ ਸਕੱਤਰ ਨੂੰ ਕਿ ਉਹ 1 ਅਪ੍ਰੈਲ ਦੀ ਵੋਟਿੰਗ ਵਾਸਤੇ ਗਿਣਤੀ ਵਿੱਚ ਹਰ ਹਾਲਤ ਵਿੱਚ ਆਪਣਾ ਨਾਂ ਪੇਸ਼ ਕਰਨ, ਚਾਹੇ ਉਹ ਬੰਦਾ ਜੇਲ੍ਹ ਵਿੱਚ ਹੈ, ਚਾਹੇ ਉਹ ਬੰਦਾ ਗੁਰਦੁਆਰੇ ਵਿੱਚ ਹੈ, ਚਾਹੇ ਉਹ ਬੰਦਾ ਕਿਸੇ ਵੀ ਅੱਛੀ ਤੋਂ ਅੱਛੀ ਪੋਜੀਸ਼ਨ ਵਿੱਚ ਬੈਠਾ ਹੈ, ਉਸ ਨੂੰ ਆਪਣਾ ਨਾਂ ਜ਼ਰੂਰ ਐਡ ਕਰਵਾਉਣਾ ਚਾਹੀਦਾ ਹੈ। ਕਿਉਂਕਿ ਇਸ ਵਕਤ ਦੀ ਦਿੱਤੀ ਹੋਈ ਇਨਫੋਰਮੇਸ਼ਨ ਸਿੱਖਾਂ ਦੀ ਉਹ ਬਹੁਤ ਵੱਡੀ ਗਿਣਤੀ ਪੇਸ਼ ਕਰੇਗੀ ਜੋ ਕਰੋੜਾਂ ਰੁਪਈਆਂ ਕਰੋੜਾਂ ਡਾਲਰ ਦਾ ਫਾਇਦਾ ਪਹੁੰਚਾਏਗੀ। ਔਰ ਇਹ ਦਿੱਤੀ ਹੋਈ ਇਨਫੋਰਮੇਸ਼ਨ 72 ਸਾਲ ਤੱਕ ਕਿਸੇ ਵੀ ਕਾਸਟ ਉੱਤੇ ਇਸ ਦੀ ਗਿਣਤੀ ਦਿੱਤੀ ਜਾ ਸਕਦੀ ਹੈ, ਪਰ ਮੇਰੇ ਇੰਡੀਵਿਜੁਅਲ ਬਾਰੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਜਾਏਗੀ। ਔਰ ਇੱਥੋਂ ਦੀਆਂ ਕੁਛ ਸੈਂਸਸ ਡਿਪਾਰਟਮੈਂਟ ਦੀਆਂ ਧਾਰਾਵਾਂ ਹਨ ਜੋ ਟੋਟਲੀ ਗੁਪਤ ਰੱਖੀਆਂ ਜਾਂਦੀਆਂ ਹਨ, ਉਸ ਵਿੱਚ ਕਿਸੇ ਕਿਸਮ ਦੀ ਕੋਈ ਇਨਫੋਰਮੇਸ਼ਨ ਕਿਸੇ ਵੀ ਥਰਡ ਪਾਰਟੀ ਨੂੰ ਨਹੀਂ ਦਿੱਤੀ ਜਾ ਸਕਦੀ। ਹਾਂ, ਇੰਨੀ ਇਨਫੋਰਮੇਸ਼ਨ ਦਿੱਤੀ ਜਾ ਸਕੇਗੀ ਕਿ 2020 1 ਅਪ੍ਰੈਲ ਨੂੰ ਅਮੈਰੀਕਾ ਦੀ ਟੋਟਲ ਆਬਾਦੀ ਜੋ 33 ਕਰੋੜ ਹੋ ਜਾਏਗੀ, ਲੇਕਿਨ ਉਹਦੇ ਵਿੱਚ ਅਸੀਂ ਇਸ ਵਕਤ ਜ਼ਿਆਦਾ ਨਹੀਂ ਤੇ ਘੱਟੋ ਘੱਟ 10 ਮਿਲੀਅਨ ਦੇ 1 ਮਿਲੀਅਨ ਦੇ ਕਰੀਬ ਸਿੱਖ ਵਸ ਰਹੇ ਹਾਂ, ਪਰ ਸਾਡੀ ਇਨਫੋਰਮੇਸ਼ਨ ਉੱਥੇ ਪ੍ਰੋਪਰਲੀ ਨਾ ਹੋਣ ਕਰਕੇ ਅਸੀਂ ਬਹੁਤ ਵੱਡੇ ਬੈਨੀਫਿਟਸ ਤੋਂ ਵਾਂਝੇ ਜਾ ਰਹੇ ਹਾਂ। ਅਗੇਨ ਬੇਨਤੀ ਕਰਦਾ ਹਾਂ ਸਿੱਖ ਖਾਸ ਕਰ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਕਿ ਉਹ ਹਰ ਰੋਜ਼ ਇਸ ਗੱਲ ਦੀ ਇਨਫੋਰਮੇਸ਼ਨ ਪਬਲਿਕ ਨੂੰ ਦੇਣ। ਤੁਹਾਡਾ ਬਹੁਤ ਬਹੁਤ ਧੰਨਵਾਦ ਟਾਈਮ ਦੇਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਨੇੜੇ ਜਾ ਕੇ ਜ਼ਰੂਰ ਕੋਸ਼ਿਸ਼ ਕਰਾਂਗੇ ਜੀ, ਇਸ ਨੂੰ ਮੁਹਿੰਮ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ। ਹੈਲੋ, ਧਿਆਨ ਫੋਨ ਵੱਲ ਨਹੀਂ ਹੈ ਜੀ, ਮੈਂ ਇੱਕ ਵਾਰ ਫਿਰ ਦੱਸ ਦੇਵਾਂ ਜਿਹੜੀ ਇਹਨਾਂ ਨੇ ਗੱਲ ਕੀਤੀ। ਅਸੀਂ ਵੀ ਜ਼ਰੂਰ ਆਉਣ ਵਾਲੇ ਸਮੇਂ 'ਚ ਇਹਦੀ ਇਹਨੂੰ ਮੁਹਿੰਮ ਨੂੰ ਚੱਕਾਂਗੇ ਕਿ ਵੱਧ ਤੋਂ ਵੱਧ ਨਾਮ ਜਿਹੜੇ ਦਰਜ ਹੋਣ ਸਿੱਖਾਂ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤੇ ਡਰ ਮਾਂ ਪੇ ਨਾ ਬੱਚਿਆਂ ਨੂੰ ਛੋਟੇ ਹੁੰਦਿਆਂ ਕੁਛ ਉਹਨਾਂ ਦੇ ਮਨ ਚ ਬਿਠਾ ਦਿੰਦੇ ਆ, ਹੌਲੀ ਹੌਲੀ ਹੌਲੀ, ਹਾਂ ਉਹ ਹੌਲੀ ਹੌਲੀ ਪੱਕੇ ਹੋ ਜਾਂਦੇ ਆ। ਮਸਲਨ ਕਿਸ ਤਰ੍ਹਾਂ ਦੇ ਡਰ ਜੀ, ਗਿਆਨ ਸਿੰਘ ਜੀ ਕਿਸ ਤਰ੍ਹਾਂ ਦੇ ਡਰ ਕਹਿ ਸਕਦੇ ਆਪਾਂ? ਉਹ ਜਿਵੇਂ ਤੁਸੀਂ ਹੁਣੇ ਡਰ ਕੀਤੇ ਆ ਵੀ ਇਹ ਭੂਤ ਹੋ ਸਕਦਾ ਬਜਾ ਕੇ ਜਾਣਾ, ਹਾਂ ਬਿੱਲੀ ਤੋਂ ਡਰਾ ਦੇਣਾ ਜਾਂ ਕੁੱਤੇ ਤੋਂ ਡਰਾ ਦੇਣਾ ਜਾਂ ਹੈ, ਉਹ ਇਹੋ ਜਿਹੇ ਡਰ ਫਿਰ ਪੱਕੇ ਉਹ ਚ ਘਰ ਕਰ ਜਾਂਦੇ ਆ, ਠੀਕ ਨਹੀਂ? ਤੇ ਬਹੁਤੇ ਡਰ ਤਾਂ ਇਹ ਹੈਗੇ ਆ। ਤੇ ਬਾਕੀ ਦੂਜੇ ਨੰਬਰ ਤੇ ਡਰ ਇੱਕ ਜੇ ਪਰਿਵਾਰ ਚੰਗਾ ਹੋਵੇ ਨਾ, ਉਹ ਇਹ ਬੱਚੇ ਦੇ ਮਨ ਚ ਬਿਠਾ ਲਏ ਵੀ ਕਾਕਾ ਤੂੰ ਆਪਣੇ ਵੱਲੋਂ ਜਾਣ ਬੁੱਝ ਕੇ ਕੋਈ ਮਾੜਾ ਕੰਮ ਨਹੀਂ ਕਰਨਾ, ਬਾਕੀ ਜੋ ਪ੍ਰਮਾਤਮਾ ਨੇ ਤੁਹਾਡੇ ਲਿਖਿਆ ਉਹ ਹੋ ਕੇ ਰਹਿਣਾ, ਤੁਸੀਂ ਮੋੜ ਨਹੀਂ ਸਕਦੇ, ਠੀਕ ਨਹੀਂ? ਚੰਗੀ ਕੰਮ ਸ਼ਿਕਸ਼ਾ ਜਿਹੜੀ, ਹਾਂ ਡਰਾਂ ਦੀ ਉਹ ਮਾਂ ਪੇ ਦੇਹੀ ਪਾਏ ਹੁੰਦੇ ਆ, ਜੋ ਮੈਂ ਦੇਖਿਆ ਆਮ ਪਰਿਵਾਰਾਂ ਵਿੱਚ, ਠੀਕ ਨਹੀਂ? ਤੇ ਬਾਕੀ ਤੁਸੀਂ ਜਨਾਨੀ ਤੋਂ ਡਰਨ ਵਾਲੀ, ਉਹ ਮੈਨੂੰ ਨੀ ਸਮਝ ਲੱਗੀ ਕਿਉਂ ਲੋਕੀ ਇੱਕ ਕਹਾਣੀ ਬਣ ਗਈ ਡੰਡ ਰਾਉਣ ਦੀ। ਹੁਣ 68 ਸਾਲ ਲੰਘ ਆਇਆ, ਕਦੀ ਮੌਕਾ ਮਿਲਿਆ ਨੀ ਲੜਨ ਦਾ। ਨਹੀਂ ਇਹ ਵੈਸੇ ਨਾ ਜੀ ਯੂਨੀਵਰਸਲ ਟਰੁੱਥ ਕਹਿ ਲਓ, ਚਾਹੇ ਜੋਕ ਜਿੰਨੇ ਬਣੇ ਨੇ, ਹਾਲਾਂਕਿ ਇਹੋ ਜਿਹੇ ਵਾਲੇ ਘਰਾਂ 'ਚ ਨਹੀਂ ਹੁੰਦਾ ਕਿ ਡਰਨ ਡਰਾਉਂਦਾ, ਫਿਰ ਵੀ ਜਦੋਂ ਕੋਈ ਘਰ 'ਚ ਕੋਈ ਫੈਸਲਾ ਹੁੰਦਾ ਕਿਸੇ ਰਿਸ਼ਤੇਦਾਰੀ ਦਾ ਜਾਂ ਕਿਸੇ ਦਾ, ਤਾਂ ਆਪਾਂ ਲੇਡੀ ਦੀ ਮੰਨਦੇ ਨਾ ਘਰ ਦੇ ਵਿੱਚ, ਨਹੀਂ ਏਦਾਂ ਇਕੱਲੇ ਦੀ ਨਹੀਂ, ਪਤਾ ਹੋਊ ਸਿਆਣੀ ਗੱਲ ਉਹਦੀ ਸੁਣੀ ਦਾ ਜ਼ਰੂਰ ਹੈ, ਆਪਣਾ ਸੁਝਾਵ ਦੇਈਦਾ, ਉਹਦਾ ਸੁਝਾਵ ਲਈ ਜਿਹੜਾ ਚੰਗਾ ਲੱਗੇ ਉਹ ਕਰ ਲਈਦਾ, ਠੀਕ ਹੈ ਜੀ? ਠੀਕ ਮਿਹਰਬਾਨੀ। ਚਲੋ ਇੱਕ ਅਲੱਗ ਵਿਸ਼ਾ, ਪਰ ਅਸੀਂ ਜਿਹੜੇ ਡਰ ਦੀ ਗੱਲ ਕਰ ਰਹੇ ਉਹਦੀ ਗੱਲ ਕਰਾਂਗੇ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ। ਇਹ ਕਾਲ ਮੈਂ 2 ਵਾਰੀ ਲਈ ਹੈ ਤੇ ਦੋਨੋਂ ਵਾਰੀ ਧਿਆਨ ਉਹਦੇ ਵੱਲ ਨਹੀਂ ਹੈਗਾ, ਫੋਨ ਵੱਲ, ਮੈਂ ਫਿਰ ਦੁਬਾਰਾ ਹੋਲਡ ਕਰ ਦਿੰਦਾ।
ਸੋ ਗੱਲ ਡਰ ਇਹ ਅਸੀਂ ਚਲੋ ਇੱਕ ਅਲੱਗ ਗੱਲ ਹੈਗੀ ਆ, ਘਰ ਵਾਲੀ ਤੋਂ ਡਰਨਾ, ਮਾਂ ਬਾਪ ਤੋਂ ਡਰਨਾ, ਇਹ ਕਿਸੇ ਭੈਣ ਭਰਾ ਤੋਂ ਡਰਨਾ, ਕੋਈ ਘਰ ਦੇ ਵਿੱਚ ਐਸਾ ਇੱਕ ਜੀਅ ਹੁੰਦਾ ਜਿਹਦੇ ਕੋਲ ਸਾਰੇ ਡਰਦੇ ਹੁੰਦੇ ਆ, ਛੋਟੇ ਵੱਡੇ ਸਭ ਡਰਦੇ ਹੁੰਦੇ, ਉਹ ਤੋਂ ਇਹੋ ਜਿਹੇ ਘਰ ਦੇ ਵਿੱਚ ਜੀਅ ਹੁੰਦੇ ਸੀ, ਅੱਜ ਕੱਲ੍ਹ ਤਾਂ ਮੇਰੇ ਖਿਆਲ ਨਹੀਂ ਹੈਗੇ, ਪਰ ਇੱਕ ਸਾਡੇ ਉੱਦਾਂ ਦਿਮਾਗ ਦੇ ਵਿੱਚ ਜਿਹੜਾ ਅਜੀਬ ਜਿਹਾ ਕੋਈ ਡਰ ਬੈਠ ਜਾਂਦਾ, ਕੋਈ ਵੀ ਹਊਆ ਬੈਠ ਜਾਂਦਾ, ਅਸੀਂ ਉਹਨੂੰ ਡਰ ਨੂੰ ਹਊਆ ਬਣਾ ਲੈਂਦੇ ਹਾਂ, ਫਿਰ ਉਹ ਜਾ ਕੇ ਨੁਕਸਾਨ ਕਰਦਾ, ਉਹਦਾ ਕੀ ਹੱਲ ਹੈ, ਕੀ ਕਿਸੇ ਦੇ ਦਿਮਾਗ 'ਚ ਇਸ ਤਰ੍ਹਾਂ ਦਾ ਹਊਆ ਬੈਠਾ ਸੀ, ਤੁਹਾਡੇ ਜਾਣਕਾਰੀ ਦੇ ਵਿੱਚ ਉਹ ਆਪਾਂ ਗੱਲਬਾਤ ਜਿਹੜੀ ਕਰ ਰਹੇ ਹਾਂ। ਬ੍ਰੇਕ ਤੋਂ ਬਾਅਦ ਫਿਰ ਕਾਲਾਂ ਲਵਾਂਗੇ, ਦੇਖਦੇ ਰਹੋ ਜਸ ਪੰਜਾਬੀ। ਬ੍ਰੇਕ ਤੋਂ ਬਾਅਦ ਹਾਜ਼ਰ ਹੈ ਜੀ, ਅਤੇ ਫਟਾਫਟ ਕਾਲਾਂ ਵਾਲੇ ਪਾਸੇ ਚੱਲਦੇ ਹਾਂ, ਜਾਣਦੇ ਤੁਹਾਡੇ ਵਿਚਾਰ ਕੀ ਕਹਿਣਾ ਚਾਹੁੰਦੇ ਹੋ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ। 206 ਏਰੀਆ ਕੋਡ। ਹੈਲੋ ਹੈਲੋ, ਚਲੋ ਜੀ ਦੁਬਾਰਾ ਫਿਰ ਕੋਸ਼ਿਸ਼ ਕਰਦਾ, ਹੋਲਡ ਕਰਤੀ ਕਾਲ ਤੁਹਾਡੀ। ਹੈਲੋ ਹੈਲੋ ਜੀ, ਜੱਗੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮੈਂ ਗੁਰਦੇਵ ਢੀਂਡ ਸਾਹਿਬ ਬੋਲ ਰਿਹਾ ਜੀ, ਕੈਲੀਫੋਰਨੀਆ ਤੋਂ। ਜੀ ਢੀਂਡ ਸਾਹਿਬ ਸਵਾਗਤ ਹੈ ਜੀ, ਬਹੁਤ ਬਹੁਤ। ਕੀ ਕੋਈ ਵਿਚਾਰ ਪੇਸ਼ ਕਰਨਾ ਚਾਹੁੰਦੇ ਜੀ ਸਾਡੇ ਦਰਸ਼ਕਾਂ ਨਾਲ? ਹਾਂਜੀ ਜੱਗੀ ਜੀ, ਡਰ ਤਾਂ ਹਰ ਬੰਦੇ ਨੂੰ ਕਿਸੇ ਨਾ ਕਿਸੇ ਕਿਸਮ ਦਾ ਹੁੰਦਾ ਹੀ ਆ। ਤੁਹਾਨੂੰ ਕਿਹੜਾ ਲੱਗਦਾ ਜੀ ਆਪਣੇ ਆਪ ਨੂੰ? ਮੈਂ ਜਿਵੇਂ ਦੱਸੇ ਆਪਣੇ, ਹਾਂਜੀ ਮੈਂ ਦੇਖੋ ਜਿੰਨਾ ਚਿਰ ਨਾ ਕਿਸੇ ਨੂੰ ਕਿਸੇ ਕੁੱਤੇ ਨਾਲ ਨਾ ਵੱਢਿਆ ਹੋਵੇ, ਉਹਨਾਂ ਚਿਰ ਨੂੰ ਕੁੱਤੇ ਤੋਂ ਡਰ ਨਹੀਂ ਲੱਗਦਾ। ਇੱਕ ਵਾਰੀ ਵੱਢਿਆ ਜਾਵੇ ਤਾਂ ਉਹ ਫਿਰ ਕੁੱਤੇ ਤੋਂ ਡਰ ਲੱਗ ਜਾਂਦਾ। ਅੱਛਾ ਜੀ। ਤੇ ਇਸੇ ਤਰ੍ਹਾਂ ਹੀ ਤੁਸੀਂ ਗੱਲ ਕੀਤੀ ਸੀ ਪਹਿਲਾਂ, ਅੱਜ ਕੱਲ੍ਹ ਸ਼ਰਾਬ ਪੀ ਕੇ ਗੱਡੀ ਚਲਾਉਣ ਦੀ, ਸਭ ਤੋਂ ਵੱਡਾ ਡਰ ਮੈਨੂੰ ਇਹ, ਹਾਂਜੀ ਮੈਨੂੰ ਇਹ ਟਿਕਟ ਮਿਲ ਚੁੱਕਾ ਇਹ ਸ਼ਰਾਬ ਪੀ ਗੱਡੀ ਚਲਾਉਣ ਦਾ। ਅੱਛਾ ਜੀ। ਹਾਂਜੀ ਉਹ ਹੁਣ ਮੈਨੂੰ ਹਮੇਸ਼ਾ ਇਹ ਡਰ ਲੱਗਿਆ ਰਹਿੰਦਾ ਕਿਤੇ ਦੁਬਾਰਾ ਨਾ ਮਿਲ ਜਾਏ। ਤੇ ਇੰਡੀਆ 'ਚ ਤਾਂ ਇੱਕ ਵਾਰੀ ਮਿਲ ਜਾਂਦੀ ਟਿਕਟ ਤਾਂ ਦੁਬਾਰਾ ਜੱਗ ਖੁੱਲ ਜਾਂਦੀ ਹੈ, ਰਾਹ ਖੁੱਲ ਜਾਂਦਾ ਕੋਈ ਨਹੀਂ। ਸਭ ਤੋਂ ਵੱਡਾ ਡਰ ਸ਼ਾਇਦ ਇਹੀ ਹੋਏਗਾ ਕਿ ਉਹਨੂੰ ਟਿਕਟ ਜਿਹੜੀ ਨਾ ਮਿਲ ਜਾਏ ਤੇ ਰੈਕਟ ਜਿਹੜਾ ਉਹਦਾ ਖਰਾਬ ਨਾ ਹੋ ਜਾਏ ਸ਼ਾਇਦ, ਜੇ ਅਸੀਂ ਬਾਕੀ। ਹਾਂਜੀ ਮੈਨੂੰ ਤਾਂ ਮਿਲ ਚੁੱਕਾ ਨਾ, ਇਹ 10 ਸਾਲ ਤੁਹਾਡੇ ਡਰਾਈਵਰ ਲਾਇਸੈਂਸ ਤੇ ਰੈਕੋਰਡ ਰਹਿੰਦਾ ਔਰ ਤੁਹਾਡਾ $20,000 ਤੱਕ ਇਹ ਤੁਹਾਨੂੰ ਟਿਕਟ ਪੈ ਜਾਂਦਾ 10 ਸਾਲਾਂ ਦੇ ਵਿੱਚ। ਹਾਂਜੀ ਸੋ ਇਸ ਕਰਕੇ ਮੈਨੂੰ ਤਾਂ ਮਿਲ ਚੁੱਕਾ। ਦੂਸਰਾ ਜਿਹੜਾ ਇਹ ਜਿਹੜੀ ਮਸ਼ੀਨ ਲਾਉਂਦੇ ਆ ਨਾ, ਇੱਕ ਅਗਨੀਸ਼ਨ ਸਿਸਟਮ ਤੇ ਤੁਹਾਡੀ ਮਸ਼ੀਨ ਲਾਉਂਦੇ ਇਹ। ਅੱਛਾ ਜੀ। ਉਹ ਉਹਦੇ ਵਿੱਚ ਜੋ ਤੁਹਾਨੂੰ ਟਿਕਟ ਮਿਲ ਜਾਂਦਾ ਉਹ ਮਸ਼ੀਨ ਲਾ ਦਿੰਦੇ ਆ ਤੁਹਾਨੂੰ ਫੂਕ ਮਾਰ ਕੇ ਉਹਦੇ ਵਿੱਚ, ਤੇ ਗੱਡੀ ਉਸ ਫੇਰ ਹੀ ਚੱਲਣੀ ਆ ਅਗਰ ਤੁਸੀਂ ਡਰਿੰਕ ਨਹੀਂ ਪੀਤੀ ਹੋਈ। ਹਾਂਜੀ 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 ਉਹ ਹਾਂਜੀ ਉਹਦੇ ਵਿੱਚ ਇੱਦਾਂ ਆ ਜੀ, ਉਹਦੇ ਵਿੱਚ ਫੂਕ ਇਸ ਤਰੀਕੇ ਨਾਲ ਮਾਰਨੀ ਪੈਂਦੀ ਜਿੱਦਾਂ ਆਪਣੇ ਪਿੱਛੇ ਗੁਰਦੁਆਰੇ ਸੰਖ ਵਜਾਇਆ ਜਾਂਦਾ ਸੀ ਨਾ, ਸੰਖ ਵਜਾਇਆ ਜਾਂਦਾ ਸੀ ਜ਼ੋਰ ਨਾਲ, ਜ਼ੋਰ ਉਸ ਤਰ੍ਹਾਂ ਫੂਕ ਮਾਰਨੀ ਪੈਂਦੀ ਹੈ ਤੇ ਨਾਲ ਤੁਹਾਡਾ ਕੋਈ ਯਾਰ ਦੋਸਤ ਕੋਈ ਰਿਸ਼ਤੇਦਾਰ ਬੈਠਾ ਹੋਵੇ ਤੇ ਬੜੀ ਸ਼ਰਮ ਵਾਲੀ ਬੜੀ ਸੰਘ ਮਹਿਸੂਸ ਹੁੰਦੀ ਆ। ਪਰ ਕਈ ਹੈਗੇ ਢੀਠ, ਮੈਂ ਦੇਖੇ ਅਸੀਂ ਨਿਊਯਾਰਕ ਇੱਕ ਦੋ ਬੰਦੇ, ਉਹ ਫਿਰ ਵੀ ਕਰ ਜਾਂਦੇ ਕੰਮ। ਹਾਂਜੀ ਹਾਂਜੀ ਇਹ ਹੁੰਦਾ ਹੈਗਾ। ਤੇ ਦੂਸਰਾ ਫਿਰ ਮੈਨੂੰ ਤਾਂ ਉੱਥੇ ਉਹਨਾਂ ਨੇ ਇੱਕ ਰਾਤ ਪੁਲਿਸ ਸਟੇਸ਼ਨ ਵੀ ਰੱਖ ਦਿਆ ਪੂਰਾ, ਤੁਹਾਨੂੰ 8 ਘੰਟੇ ਰਾਤ। ਮਿਹਰਬਾਨੀ ਜੀ, ਡਰ ਦਿਮਾਗ 'ਚ ਰੱਖੋ, ਜ਼ਰੂਰ ਡਰ ਦਿਮਾਗ 'ਚ ਰੱਖੋ, ਇਹ ਇਸ ਡਰ ਦਿਮਾਗ 'ਚ ਹੋਏਗਾ ਅਤੇ ਤਾਂ ਹੀ ਬਚਾਅ ਹੋ ਸਕਦਾ ਇਹੋ ਜਿਹੀਆਂ ਟਿਕਟਾਂ ਤੋਂ। ਹੈਲੋ ਹੈਲੋ ਜੀ ਸਤਿ ਸ਼੍ਰੀ ਅਕਾਲ। ਹਾਂਜੀ ਜੱਗੀ ਜੀ ਸਤਿ ਸ਼੍ਰੀ ਅਕਾਲ, ਮੈਂ ਗੁਰਮੇਲ ਸਿੰਘ ਜੀ ਬੋਲਦਾ ਜੀ। ਧੀਰ ਸਾਹਿਬ ਹਾਂਜੀ ਸਵਾਗਤ ਹੈ ਜੀ, ਕੀ ਕਹਿਣਾ ਚਾਹੁੰਦੇ? ਅੱਛਾ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਅਮੈਰੀਕਨ ਸਿੱਖਾਂ ਨੂੰ ਇਹ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਜਿਹੜਾ ਇਹਨਾਂ ਨੂੰ ਆਪਣੇ ਮਰਦਮਸ਼ੁਮਾਰੀ ਦੇ ਵਿੱਚ ਇੱਕ ਵੱਖਰੀ ਪਛਾਣ ਦਾ ਇੱਕ ਸਿੱਖ ਆਈਡੈਂਟੀ ਇਹਦਾ ਹੱਕ ਮਿਲਿਆ। ਪਰ ਹੁਣ ਸਾਡੀ ਧੀਰ ਸਾਹਿਬ ਇਹ ਗੱਲ ਹੁਣ ਸਾਡੇ ਤੇ ਰਹਿ ਗਈ ਹੈ ਵੀ ਅਸੀਂ ਆਪਣੇ ਆਪ ਨੂੰ ਉੱਥੇ ਕਿੰਨਾ ਕੁ ਲਿਖਾਉਣੇ, ਕਿੰਨਾ ਕੁ ਦਰਜ ਕਰਾਉਣੇ ਆ, ਇਹ ਉਤਸ਼ਾਹ ਚਾਹੀਦਾ ਸਾਡੇ ਨੂੰ ਆਪਣੇ ਸਿੱਖਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ। ਹਾਂਜੀ ਸਾਡੇ ਕੈਨੇਡਾ ਵੀ ਤਾਂ ਕਾਫੀ ਦੇਰ ਦਾ ਮਿਲਿਆ ਹੋਇਆ ਅਸੀਂ ਵੋਟਾਂ ਪਾਉਣ ਦੇ ਵਿੱਚ। ਤੁਸੀਂ ਇੱਥੇ ਆ ਕੇ ਇਲੈਕਸ਼ਨ ਦੇਖਿਓ, ਜਦੋਂ ਇਲੈਕਸ਼ਨ ਹੁੰਦੇ ਨੇ ਸਭ ਤੋਂ ਜ਼ਿਆਦਾ ਲੰਬੀ ਲਾਈਨ ਪੰਜਾਬੀਆਂ ਦੀ ਹੁੰਦੀ ਆ। ਪਰ ਇੱਥੇ ਅਮਰੀਕਾ ਦੇ ਵਿੱਚ ਇਹ ਰੁਝਾਨ ਬਹੁਤ ਘੱਟ ਹੈ, ਬਹੁਤ ਘੱਟ ਹੈ, ਕਿਉਂਕਿ ਦੇਖੋ ਦੇਖੋ ਆਪਣੇ ਗਦਰੀ ਬਾਬਿਆਂ ਨੇ ਅਮਰੀਕਾ ਕੈਨੇਡਾ ਦੇ ਵਿੱਚ ਕਿੰਨੀਆਂ ਇੱਥੇ ਆ ਕੇ ਮੁਸ਼ਕਲਾਂ ਚੱਲੀਆਂ, ਉਹਨਾਂ ਨੇ ਸਾਡੇ ਲਈ ਹੱਕ ਦਿੱਤੇ ਤੇ ਜਾ ਕੇ ਫਿਰ ਕੁਰਬਾਨੀਆਂ ਵੀ ਦਿੱਤੀਆਂ ਨੇ। ਇਹ ਜਿਹੜੇ ਹੱਕ ਮਿਲੇ ਆ ਇਹ ਐਵੇਂ ਨਹੀਂ ਮਿਲਦੇ, ਕੁਰਬਾਨੀਆਂ ਨਾਲ ਮਿਲਦੇ ਨੇ। ਮੈਂ ਤਾਂ ਅਮਰੀਕਨ ਸਿੱਖਾਂ ਨੂੰ ਇਹ ਕਹਾਂਗੇ ਜਦੋਂ ਇਲੈਕਸ਼ਨ ਹੁੰਦੇ ਆ ਵੱਧ ਤੋਂ ਵੱਧ ਜਾ ਕੇ ਵੋਟਾਂ ਪਾਇਆ ਕਰੋ ਜੀ। ਵੋਟਾਂ ਹੁਣ ਨਹੀਂ, ਹੁਣ ਜਿਹੜੀ ਅਮਰੀਕਾ ਦੀ ਗੱਲ ਅਸੀਂ ਕਰ ਰਹੇ ਹਾਂ ਧੀਰ ਸਾਹਿਬ, ਉਹ ਇਹ ਫਿਲਹਾਲ ਸਾਡੀ ਜ਼ਰੂਰਤ ਇਹ ਹੈ ਸਾਰੇ ਇਕੱਠੇ ਹੋ ਕੇ ਵੱਧ ਤੋਂ ਵੱਧ, ਜੇ ਹੁਣ
ਅਸੀਂ 1 ਮਿਲੀਅਨ ਦੀ ਗੱਲ ਕਰਦੇ ਹਾਂ ਇੱਥੇ ਅਮਰੀਕਾ ਦੇ ਵਿੱਚ, ਅਤੇ ਅਗਰ ਸਹੀ ਅੰਕੜੇ ਅੱਗੇ ਆ ਜਾਣ ਤਾਂ ਇੱਕ ਬੜੀ ਵੱਡੀ ਮੈਜੋਰਟੀ ਬਣਦੀ ਹੈ ਕਿਸੇ ਦੀ ਵੀ ਸਰਕਾਰ ਹੁੰਦੀ, ਤੁਹਾਨੂੰ ਪਤਾ ਵੀ ਇਹਨਾਂ ਦੇ ਇੰਨੇ ਲੋਕ ਇੱਥੇ ਹੈਗੇ ਨੇ, ਇੰਨਾ ਬਣਾ ਕੇ ਰੱਖੋ। ਹਾਂਜੀ ਹਾਂਜੀ, ਉਹਦੇ ਨਾਲ ਫਿਰ ਤੁਹਾਡੀ ਲੈਂਗੁਏਜ ਦੀ ਵੀ ਪਛਾਣ ਬਣਦੀ ਹੈ ਨਾ, ਤੁਹਾਡੀ ਲੈਂਗੁਏਜ ਉਹ ਵੀ ਇੰਨੀ ਆਉਂਦੀ ਹੈ ਜਿਵੇਂ ਸਾਡੇ ਕੈਨੇਡਾ ਦੇ ਵਿੱਚ ਹੈ। ਬਿਲਕੁਲ, ਸਾਡੇ ਕੈਨੇਡਾ ਦੇ ਵਿੱਚ ਮੈਂ ਦੱਸਦਾ ਅਮੈਰੀਕਨ ਸਿੱਖਾਂ ਨੂੰ ਕਿ ਪੰਜਾਬੀ ਚੌਥੇ ਨੰਬਰ ਦੇ ਉੱਤੇ ਹੈ ਜੀ। ਅੱਛਾ, ਹੁਣ ਮੈਂ ਗੱਲ ਕਰਨੀ ਚਾਹੁੰਦਾ ਡਰ ਦੀ। ਡਰ ਦੀ ਜੀ, ਡਰ ਤਾਂ ਜੀ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਸਾਨੂੰ ਤਾਂ ਉੱਥੇ ਇੰਡੀਆ ਦੇ ਵਿੱਚ ਸਕੂਲ ਦੇ ਟੀਚਰਾਂ ਦੀ ਕੁੱਟ ਦਾ ਵੀ ਬਹੁਤ ਡਰ ਹੁੰਦਾ ਸੀ। ਇੱਕ ਦਾ ਟੀਚਰ ਹੁੰਦਾ ਸੀ ਇਹੋ ਜਿਹਾ। ਹਾਂਜੀ ਹਾਂ, ਹੁੰਦਾ ਸੀ ਟੀਚਰ ਜੀ, ਸਾਡੇ ਵੇਲੇ ਤਾਂ ਡੰਡਾ ਰੱਖਿਆ ਹੁੰਦਾ ਸੀ, ਉਹਦਾ ਬਹੁਤ ਡਰ ਹੁੰਦਾ ਸੀ, ਜਿਹੜਾ ਕਈ ਵਾਰੀ ਯਾਦ ਕੀਤਾ ਹੁੰਦਾ ਸੀ ਉਹ ਵੀ ਭੁੱਲ ਜਾਂਦਾ ਸੀ। ਕੈਨੇਡਾ ਦੇ ਵਿੱਚ ਆ ਕੇ ਮੈਂ ਇੱਕ ਸਬਕ ਸਿੱਖਿਆ ਕਿ ਇੱਥੇ ਜੌਬ ਦੀ ਲੇ ਆਫ ਦਾ ਬੰਦਿਆਂ ਨੂੰ ਬਹੁਤ ਡਰ ਰਹਿੰਦਾ, ਜਿੱਥੇ ਕਿਤੇ ਉਹ ਪੱਕੇ ਨਾ ਹੋਣ। ਹਾਂਜੀ, ਤੇ ਸਕੂਲਾਂ ਦੇ ਵਿੱਚ ਬੁਲਿੰਗ ਹੁੰਦੀ ਆ, ਬੱਚੇ ਉਹ ਵੀ ਡਰ ਦੇ ਕਾਰਨ ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਨੇ। ਸਾਡੇ ਕੈਨੇਡਾ ਦੇ ਵਿੱਚ ਤਾਂ ਕਈ ਵਾਰੀ ਬੱਚੇ ਸਾਰੀਆਂ ਕਮਿਊਨਿਟੀਆਂ ਦੇ ਵਿੱਚ ਸੁਸਾਈਡ ਵੀ ਕਰ ਦਿੰਦੇ ਆ। ਬਹੁਤ ਭੈੜੀ ਬਿਮਾਰੀ ਆ ਜੀ ਇਹ, ਜਿਹੜੀ ਬੁਲਿੰਗ ਆ ਨਾ ਜਾਂ ਡਰ ਜੋ ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਹੁੰਦਾ, ਉਹ ਵਿਚਾਰੇ ਮਾਪਿਆਂ ਨੂੰ ਆ ਕੇ ਦੱਸਦੇ ਵੀ ਨੀ, ਜੇ ਦੱਸਣ ਤੇ ਉਹ ਕਹਿਣਗੇ ਤੂੰ ਚਿਕਣਾ, ਜਾ ਕੇ ਆਪਣੇ ਮਾਂ ਬਾਪ ਨੂੰ ਦੱਸਦਾ, ਬਸ ਇਸੇ ਦੁੱਖ ਦੇ ਵਿੱਚ ਉਹ ਫਿਰ ਡਿਪਰੈਸ਼ਨ ਚ ਚਲੇ ਜਾਂਦੇ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਧੀਰ ਸਾਹਿਬ ਤੁਹਾਡੀ। ਹਾਂਜੀ, ਓਕੇ ਜੀ, ਥੈਂਕ ਯੂ ਜੀ, ਥੈਂਕ ਯੂ। ਅਸਲ ਦੇ ਵਿੱਚ ਜਿਹੜੀ ਇਸ ਗੱਲ ਤੋਂ ਇਹ ਲੱਗਦਾ ਕਿ ਜਿਹੜੀ ਚੀਜ਼ ਦੱਸਣ ਡਰ ਬੱਚਿਆਂ ਦਿਮਾਗ 'ਚ ਬਿਠਾਉਣਾ ਚਾਹੀਦਾ ਉਹ ਅਲੱਗ ਹੈ, ਜਿਹੜਾ ਡਰ ਬੱਚਿਆਂ ਦੇ ਦਿਮਾਗ 'ਚੋਂ ਕੱਢਣਾ ਚਾਹੀਦਾ ਉਹ ਵੀ ਇੱਕ ਬਹੁਤ ਵੱਡਾ ਇਸ਼ੂ ਹੈ। ਕਿ ਬੱਚੇ ਦੇ ਦਿਮਾਗ 'ਚ ਕਿਸੇ ਟੀਚਰ ਦਾ ਡਰ ਬੈਠ ਗਿਆ, ਕਿਸੇ ਦਾ ਡਰ ਬੈਠ ਗਿਆ, ਤਾਂ ਉਹ ਗੱਲ ਨਹੀਂ ਕਰਦਾ। ਉਹ ਡਰ, ਕਈ ਡਰ ਹੈਗੇ ਨੇ ਬਿਠਾਉਣ ਦੀ ਲੋੜ ਹੈ, ਕਈ ਡਰ ਹੈਗੇ ਨੇ ਉਹਨਾਂ ਨੂੰ ਬਾਹਰ ਕੱਢਣ ਦੀ ਲੋੜ ਹੈ। ਫਿਲਹਾਲ ਬ੍ਰੇਕ ਲੈਂਦੇ ਹਾਂ, ਹਾਜ਼ਰ ਹੁੰਦੇ ਹਾਂ ਬ੍ਰੇਕ ਤੋਂ ਬਾਅਦ, ਦੇਖਦੇ ਰਹੋ ਦੱਸ ਪੰਜਾਬੀ। ਜੀ, ਪ੍ਰੋਗਰਾਮ ਦਾ ਸਮਾਂ ਤਕਰੀਬਨ ਖਤਮ ਹੈ, ਕਾਲਾਂ ਹੋਰ ਨਹੀਂ ਲੈ ਹੋਣੀਆਂ, ਫਿਰ ਕਿਸੇ ਦਿਨ ਇਸ ਤਰ੍ਹਾਂ ਦਾ ਵਿਸ਼ਾ ਰੱਖ ਕੇ ਦੁਬਾਰਾ ਫਿਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਸਾਨੂੰ ਜਿਵੇਂ ਪਹਿਲਾਂ ਕਿਹਾ, ਰੱਬ ਦੇ ਕੋਲੋਂ ਡਰਦਾ ਰਹੇ ਤਾਂ ਚੰਗਾ ਏ, ਬੰਦਾ ਇੱਕੋ ਡਰਦਾ ਰਹੇ ਤਾਂ ਚੰਗਾ ਏ। ਸੋ ਇੱਕੋ ਡਰਦੇ ਰਹੀਏ ਚੰਗਾ, ਜੋ ਵੀ ਕਿਸੇ ਵੀ ਕੋਈ ਧਰਮ ਨੂੰ ਮੰਨਦੇ ਨੇ, ਜਿਹੜੇ ਵੀ ਧਰਮ ਨੂੰ ਆਪਾਂ ਮੰਨਦੇ ਹਾਂ, ਇੱਕੋ ਡਰ ਤੋਂ ਜੇ ਮਿਲਣਾ ਹੋਇਆ ਸਭ ਕੁਝ ਉੱਥੇ ਮਿਲ ਜਾਣਾ, ਅਤੇ ਜੇ ਨਹੀਂ ਮਿਲਣਾ ਤਾਂ ਫਿਰ ਚਾਹੇ ਆ $150-$150 ਅਪੁਆਇੰਟਮੈਂਟਾਂ ਲੈ ਕੇ ਅਤੇ ਫੋਨ ਕਰਕੇ, ਜਿਹੜੀਆਂ ਐਡਾਂ ਆਉਂਦੀਆਂ ਨੇ ਉਹਨਾਂ 'ਤੇ ਕਰਦੇ ਹਾਂ, ਅਖਬਾਰਾਂ ਭਰੀਆਂ ਪਈਆਂ ਨੇ, TV ਭਰੇ ਪਏ ਨੇ, ਤਾਂ ਫਿਰ ਮਿਲਣਾ ਉੱਥੋਂ ਵੀ ਕੁਛ ਨਹੀਂ ਹੈ। ਉਮੀਦ ਕਰਦਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com। ਇਸ ਤੋਂ ਇਲਾਵਾ ਫੇਸਬੁੱਕ, ਟਵਿੱਟਰ ਜਾਂ ਫਿਰ ਮੇਰਾ ਸੈੱਲ ਨੰਬਰ ਤੁਹਾਡੇ ਕੋਲ ਹੈਗਾ। ਤੁਸੀਂ ਸਾਡਾ ਯੂਟਿਊਬ ਚੈਨਲ ਜਿਹੜਾ ਜਸ ਪੰਜਾਬੀ ਦਾ, ਉਹ ਵੀ ਸਬਸਕ੍ਰਾਈਬ ਕਰਕੇ ਸਾਰੇ ਪ੍ਰੋਗਰਾਮ ਯੂਟਿਊਬ 'ਤੇ ਵੀ ਦੇਖ ਸਕਦੇ ਹੋ। ਸਾਡਾ ਫੇਸਬੁੱਕ ਦਾ ਪੇਜ ਜਿਹੜਾ ਹੈਗਾ ਜਸ ਪੰਜਾਬੀ ਦਾ, ਉਹ 'ਤੇ ਵੀ ਸਾਡੇ ਸਾਰੇ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ, ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹੋ। ਮੇਰਾ ਸੈੱਲ ਨੰਬਰ ਹੈਗਾ 209-450-33-62। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰੱਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।